जस टीवी देख रहे तुसी, मैं केपी सिंह टू द पॉइंट तुहाडा सब दा स्वागत करता। केंद्रीय खेतीबाड़ी मंत्री ने पार्लीमेंट विच खड़े होकर एक बयान दिता सीगा पंजाब दे कंट्रैक्ट फार्मिंग एक्ट ते। उस बयान ते उदो भी प्रतिक्रियावां आईयां सी, पर हुण एक वड्डी प्रतिक्रिया आई है। वो कांग्रेस ने प्रतिक्रिया दित्ती है, ते कांग्रेस ने प्रतिक्रिया दिंदे हुए आम आदमी पार्टी ते अकाली दल नूं वी घेरिया। ते तोमर साहब ते सवाल खड़े कीते है कि जिहड़े तुसी एक्ट दा गल करदे हो उदों तुहाडी भाईवाल अकाली भाजपा दी सरकार सीगी उस वेले, ते हुण इशारा ये मिलन लग्या कि पंजाब कंट्रैक्ट फार्मिंग एक्ट है जिहड़ा, उस ते कोई फैसला लिया जा सकता है आउंदे इजलास विच। पर साडा सवाल यह होगा, जिस तरीके नाल आम आदमी पार्टी ने, जिस तरीके नाल अकाली दल ने कांग्रेस से अटैक किया जां भारतीय जनता पार्टी से अटैक किया, उस सब दे विचाले सवाल वड्डा इक्को पुछा जाएगा, केंद्र दे पंजाब दी सियासत चों सच्चा कौन? अगर किसान गलती करेगा तो किसान को जेल जाना पड़ेगा, ये प्रावधान पंजाब के एक्ट में। आ जिहड़े काले कानून बने है कॉन्ट्रैक्ट फार्मिंग वाला, बनाने वाले खुद बीजेपी सी। सियासत यह भी कहती है कि इस एक्ट के कुछ नहीं है, सियासत यह भी कहती है कि इस एक्ट के जरिए हजे तक किसी को सज़ा नहीं दी गई। बहुत सारे सवाल सियासत ने चुके हैं, सियासत कहती की पहले सुन ली। सवाल इसका है कि कॉन्ट्रैक्ट फार्मिंग एक्ट है या नहीं है, और कॉन्ट्रैक्ट फार्मिंग एक्ट कब बना, और उस कॉन्ट्रैक्ट फार्मिंग एक्ट में अगर किसान गलती करेगा तो किसान को जेल जाना पड़ेगा, ये प्रावधान पंजाब के एक्ट में, और ये पंजाब सरकार के एक्ट में है, और जो भारत सरकार ने एक्ट बनाया है उसमें किसान कभी भी बाहर हो सकता है। दीपेन जी, मैं ये एक्ट बता सकता हूँ आपको, पंजाब सरकार का एक्ट बता सकता हूँ। पंजाब सरकार के एक्ट में किसान को जेल जाने का प्रावधान है, और अगर वो नहीं देगा तो 5 लाख रुपए तक का जुर्माना का भी प्रावधान है। लेकिन भारत सरकार का एक्ट, हरियाणा की बात कर रहे हैं कि किसी, मैं तुम्हें पूछता हूं कि तुम कहते हो कि पंजाब के कानून के विच जेल की प्रोविजन, पहले ये तो दसो कि 8-10 साल के विच किसी एक भी किसान को जेल हुई? लोग तुहाडे ते भरोसा नहीं कर रहे, लोग तुहाडे काम करन दे स्टाइल ते भरोसा नहीं कर रहे, लोग तुहाडे फैसले लैन दे तरीके ते भरोसा नहीं कर रहे। तुसीं उहनूं सुधारो ना कि दूजिआं दे विच नुक्स कढ़ो। ਭਾਈਵਾਲ ਸੀਗੇ ਅਕਾਲੀਆਂ ਦੇ ਨਾਲ 2013 'ਚ, ਅਕਾਲੀ ਅਤੇ ਬੀਜੇਪੀ ਇਕੱਠੇ ਸੀ ਜਿਹੜੇ ਆ ਕਾਲਾ ਇਹਨਾਂ ਨੇ ਕਾਨੂੰਨ ਬਣਾਇਆ, ਅਤੇ ਹੁਣ 2000 ਫਿਰ ਜਿਹੜੇ 3 ਕਾਲੇ ਕਾਨੂੰਨ ਬਣਾਏ ਹੈ ਆਪ, ਅਤੇ ਦੋਨੋਂ ਭਾਈਵਾਲ ਸੀਗੇ ਫਿਰ ਬੀਜੇਪੀ ਅਤੇ ਅਕਾਲੀ। ਜਦੋਂ ਤੋਮਰ ਸਾਹਿਬ ਨੇ ਪਾਰਲੀਮੈਂਟ 'ਚ ਬਿਆਨ ਦਿੱਤੇ ਹੈ, ਮੇਰੀ ਬੇਨਤੀ ਹੈ ਇਹਨਾਂ ਸਾਰੇ ਲੀਡਰ ਸਾਹਿਬਾਨ ਨੂੰ, ਆਪ ਵਾਲਿਆਂ ਨੂੰ, ਤੁਸੀਂ ਉੱਥੇ ਕਿਉਂ ਨਹੀਂ ਉਹਨਾਂ ਨੂੰ ਰਿਬਟ ਕੀਤਾ? ਕਿਉਂ ਨਹੀਂ ਕੇਜਰੀਵਾਲ ਸਾਹਿਬ ਨੇ ਅੱਜ ਤਾਈਂ ਉੱਥੇ ਨੈਸ਼ਨਲ ਮੀਡੀਆ 'ਚ ਇਹ ਗੱਲ ਕੀਤੀ ਵੀ ਤੋਮਰ ਸਾਹਿਬ ਪੰਜਾਬ ਨੂੰ ਬਦਨਾਮ ਕਰ ਰਹੇ ਹੈ, ਆਹ ਜਿਹੜੇ ਕਾਲੇ ਕਾਨੂੰਨ ਬਣਿਆ ਹੈ ਕੰਟਰੈਕਟ ਫਾਰਮਿੰਗ ਵਾਲਾ, ਬਣਾਉਣ ਵਾਲੇ ਖੁਦ ਬੀਜੇਪੀ ਸੀਗੀ, ਆਹ ਖੁਦ ਅਕਾਲੀ ਇਹਦੇ ਵਿੱਚ ਸੀਗੇ, ਕਿਉਂ ਨਹੀਂ ਅੱਜ ਤਾਈਂ ਕੇਜਰੀਵਾਲ ਸਾਹਿਬ ਨੇ ਨੈਸ਼ਨਲ ਮੀਡੀਆ 'ਚ ਗੱਲ ਕਰਤਾ? ਸੁਨੀਲ ਜਾਖੜੀ ਦਾ ਬਿਆਨ ਆਇਆ ਗਾ ਕਿ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਾਂਗਰਸ ਪਾਰਟੀ ਕੰਟਰੈਕਟ ਫਾਰਮਿੰਗ ਐਕਟ 2013 ਨੂੰ ਰੱਦ ਕਰੂਗੀ, ਉਹਨੂੰ ਖਤਮ ਕਰੂਗੀ। ਬੜੀ ਹੈਰਾਨੀ ਦੀ ਗੱਲ ਆ ਕਿ ਹੁਣ ਜਦੋਂ 2022 ਦੀਆਂ ਇਲੈਕਸ਼ਨਾਂ ਨੇੜੇ ਆ ਗਈਆਂ ਉਦੋਂ ਇਹਨਾਂ ਨੂੰ ਇਹ ਚੇਤੇ ਆ ਗਿਆ ਕਿ ਅਸੀਂ ਕੰਟਰੈਕਟ ਫਾਰਮਿੰਗ ਐਕਟ ਰੱਦ ਕਰ ਦਈਏ। ਇਹ 4 ਸਾਲ ਚੁੱਪ ਕਿਉਂ ਰਹੇ, 4 ਸਾਲ ਚੁੱਪ ਕਿਉਂ ਬੈਠੇ ਰਹੇ? ਹੁਣ ਆਪਣੀ ਸਿਆਸੀ ਜ਼ਮੀਨ ਜਿਹੜੀ ਕਿ ਪੰਜਾਬ ਵਿੱਚੋਂ ਖਤਮ ਹੋ ਚੁੱਕੀ ਆ, ਕਾਂਗਰਸ ਪਾਰਟੀ ਜਿਹੜੀ ਆਖਰੀ ਸਾਹਾਂ 'ਤੇ ਆ ਉਹਨੂੰ ਦੁਬਾਰਾ ਮੁੜ ਸੁਰਜੀਤ ਕਰਨ ਦੇ ਲਈ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇਗੇ। 4 ਸਾਲ ਕੈਪਟਨ ਸਾਹਿਬ ਇਹਨਾਂ ਕਾਲੇ ਕਾਨੂੰਨ ਦਾ ਸਾਥ ਦਿੰਦੇ ਰਹੇ। ਵੱਡਾ ਸਵਾਲ ਇਸ ਡਿਬੇਟ ਵਿੱਚ ਅਸੀਂ ਪੁੱਛਾਂਗੇ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ, ਖੇਤੀ ਕਾਨੂੰਨਾਂ 'ਤੇ ਬਹਿਸ ਨੂੰ ਸਿਆਸਤ ਅਸਲ 'ਚ ਕਿੱਧਰ ਮੋੜਨਾ ਚਾਹੁੰਦੀ ਹੈ? ਇਸ ਸਵਾਲ 'ਤੇ ਬਹਿਸ ਹੋਵੇਗੀ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰੁਫ ਕਰਾ ਰਿਹਾ, ਪ੍ਰੋਫੈਸਰ ਮਨਜੀਤ ਸਿੰਘ ਪੋਲੀਟੀਕਲ ਐਨਲਿਸਟ ਨੇ, ਅਰਸ਼ਪ੍ਰੀਤ ਸਿੰਘ ਕਾਂਗਰਸ ਦੇ ਬੁਲਾਰੇ ਆ, ਯੂਥ ਕਾਂਗਰਸ ਨਾਲ ਸੰਬੰਧ ਰੱਖਦੇ ਆ, ਅਰਸ਼ਜੀਤ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਆ, ਨੀਲ ਗਰਗ ਆਮ ਆਦਮੀ ਪਾਰਟੀ ਦੇ ਬੁਲਾਰੇ ਆ। ਸਾਰੇ ਮਹਿਮਾਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਵਾਲ ਅਰਸ਼ਪ੍ਰੀਤ ਤੁਹਾਨੂੰ ਕਰਨਾ ਚਾਹੂੰਗਾ। ਅਰਸ਼ਪ੍ਰੀਤ, ਤੁਸੀਂ ਇਹ ਕੰਟਰੈਕਟ ਫਾਰਮਿੰਗ ਦੀ ਗੱਲ ਕਰਕੇ ਅਸਲ ਮੁੱਦੇ ਨੂੰ ਪਾਸੇ ਕਰਨਾ ਚਾਹੁੰਦੇ ਹੋ ਖੇਤੀ ਕਾਨੂੰਨਾਂ ਵਾਲੇ ਨੂੰ, ਅਤੇ 2022 ਦੇ ਲਈ ਜ਼ਮੀਨ ਤਿਆਰ ਕਰਨਾ ਚਾਹੁੰਦੇ ਹੋ? ਅਰਸ਼ਪ੍ਰੀਤ, ਤੁਹਾਡੇ 'ਤੇ ਵਿਰੋਧੀ ਇਲਜ਼ਾਮ ਲਗਾ ਰਹੇ ਆ। ਜੀ ਤੁਹਾਡੀ ਆਵਾਜ਼ ਟੁੱਟ ਰਹੀ ਸੀਗੀ, ਮੈਨੂੰ ਦੱਸ ਦਿਓ ਜੇ ਮੇਰੀ ਆਵਾਜ਼ ਟੁੱਟੇ ਵਾਇਲਸ ਵੀ। ਨਹੀਂ ਨਹੀਂ, ਮੇਰੇ ਕੋਲ ਤੁਹਾਡੀ ਆਵਾਜ਼ ਠੀਕ ਆ ਰਹੀ ਹੈ। ਮੇਰੀ ਆਵਾਜ਼ ਠੀਕ ਆ ਰਹੀ ਹੈ? ਹਾਂਜੀ ਹਾਂਜੀ। ਦੇਖੋ ਜੀ, ਨੰਬਰ 1, ਆਪਣਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੈ, ਦੇ ਡੇਅਰਡ ਟੂ ਇੰਟਰੋਡਿਊਸ ਜੇਲ ਟਰਮ ਫਾਰ ਫਾਰਮਰਸ ਅੰਡਰ ਦੀ ਐਕਟ ਨੰਬਰ 1,
ਤੇ ਇਹਨਾਂ ਨੇ ਬਜਟ ਸੈਸ਼ਨ ਦੇ ਵਿੱਚ 2013 ਦੇ 9 ਕਾਂਗਰਸ ਦੇ ਐਮਐਲਏਸ ਨੂੰ ਸਸਪੈਂਡ ਕੀਤਾ ਤਾਂ ਕਿ ਸਾਡੇ ਐਮਐਲਏਸ ਉਹਦੇ ਖਿਲਾਫ ਆਵਾਜ਼ ਨਾ ਚੱਕ ਸਕਣ। ਦੂਜੀ ਗੱਲ, ਤੁਸੀਂ ਕਿਹਾ ਕਿ ਤੁਸੀਂ ਇਹ ਸਿਆਸੀ ਤੁਹਾਡਾ ਆਈਡੀਆ ਹੈ ਕਿ ਹੁਣ ਇਲੈਕਸ਼ਨ ਆ ਰਹੇ ਤਾਂ ਕਰਕੇ ਤੁਸੀਂ ਕਰਨਾ ਚਾਹੁੰਦੇ ਹੋ। ਮੈਂ ਇੱਕ ਚੀਜ਼ ਬਹੁਤ ਕਲੀਅਰ ਕਰਨੀ ਚਾਹੁੰਦਾ, ਇਹ ਲਾਅ ਡਿਫੰਕਟ ਪਿਆ, ਇਹ ਓਪਰੇਸ਼ਨਲ ਨਹੀਂ ਸੀਗਾ, ਕਿਉਂਕਿ ਇਹਦੇ ਅੰਡਰ ਇੱਕ ਕਮੇਟੀ ਆਪਣਾ ਕਮਿਸ਼ਨ ਬਣਾਉਣਾ ਸੀ ਜਿਹਨੂੰ ਕਹਿ ਸਕਦੇ ਹਾਂ ਸੀਐਫਸੀ, ਆਪਣਾ ਕੰਟਰੈਕਟ ਫਾਰਮਿੰਗ ਕਮਿਸ਼ਨ, ਵਿੱਚ ਅਕਾਲੀ ਦਲ ਹੈਡ ਸੁਜੈਸਟਿਡ, ਬਟ ਇਟ ਵਾਸ ਦੀ ਲਾਈਕਸ ਆਫ ਕਾਂਗਰਸ ਕਿ ਅਸੀਂ ਇਸ ਕਮਿਸ਼ਨ ਨੂੰ ਸੈਟ ਅਪ ਨਹੀਂ ਹੋਣ ਦਿੱਤਾ, ਕੰਟਰੈਕਚੁਅਲ ਫਾਰਮਿੰਗ ਵੀ ਡਿਡ ਨਾਟ ਲੈਟ ਕਮ ਇਨ ਟੂ ਦ ਪਿਕਚਰ, ਐਂਡ ਵੀ ਇਨਸ਼ੋਰਡ ਕਿ ਨੋਬਡੀ ਵਾਸ ਪੀਨਲਾਈਜ਼ਡ, ਇੱਕ ਵੀ ਬੰਦਾ ਨਹੀਂ। ਇਹਦਾ ਮਤਲਬ ਅਰਸ਼ਪ੍ਰੀਤ ਸਿੰਘ ਇਹਦਾ ਮਤਲਬ ਤੁਸੀਂ ਕੇਂਦਰੀ ਖੇਤੀਬਾੜੀ ਮੰਤਰੀ ਵੱਲੋਂ ਜਿਹੜਾ ਬਿਆਨ ਦਿੱਤਾ ਉਹਦੇ ਜਾਲ 'ਚ ਫਸ ਗਏ, ਜਾਂ ਆਮ ਆਦਮੀ ਪਾਰਟੀ ਤੁਹਾਡੇ 'ਤੇ ਅਟੈਕ ਕਰ ਰਹੀ ਹੈ, ਤੁਸੀਂ ਉਸ ਜਾਲ 'ਚ ਫਸ ਗਏ? ਤੁਸੀਂ ਇੱਕ ਪਾਸੇ ਕਹਿ ਰਹੇ ਹੋ ਡਿਫੰਗ ਹੈ ਇਹ, ਜਾਲ 'ਚ ਅਸੀਂ ਫਸੇ ਨਹੀਂ ਹੈ ਜੀ, ਬਿਕੋਜ਼ ਨੰਬਰ ਇੱਕ ਅਸੀਂ ਤਾਂ ਇਹ ਲਾਅ ਨੂੰ ਕਦੇ ਸਪੋਰਟ ਨਹੀਂ ਕੀਤਾ। ਸਮਾਂ ਦੀ ਇਹ ਜਿਹੜੇ ਬਾਦਲ ਨੇ ਜਦੋਂ ਇਹ ਯੂਨੀਅਨ ਮਿਨਿਸਟਰ ਹੁੰਦੇ ਸੀਗੇ ਬੈਕ ਇਨ ਦ ਡੇ, ਉਦੋਂ ਵੋਇਸ ਵੋਟ ਹੋਇਆ ਸੀ ਤੇ ਇਹਨਾਂ ਨੇ ਇਨ ਫੇਵਰ ਯੈਸ ਕਿਹਾ ਸੀਗਾ, ਸਿਗਨੇਚਰਸ ਉਹਨਾਂ ਨੇ ਕਿਹਾ ਕਿ ਮੈਂ ਸਿਗਨੇਚਰਸ ਕੀਤੇ ਨਹੀਂ, ਸਿਗਨੇਚਰਸ ਹੋਣੇ ਨਹੀਂ ਸੀ ਬਿਕੋਜ਼ ਇਟ ਵਾਸ ਅ ਵੋਇਸ ਵੋਟ, ਐਂਡ ਸੀ ਸੈਡ ਯੈਸ ਫੋਰ ਦ ਫੇਵਰ ਆਫ ਫਾਰਮ ਲਾਸ। ਦੂਜੀ ਗੱਲ ਮੈਂ ਇਹ ਕਰਨਾ ਚਾਹੁੰਦਾ ਕਿ ਇਸ 8 ਸਾਲਾਂ ਦੇ ਵਿੱਚ ਵੀ ਇਹ ਲਾਅ ਸੈਟ ਅਪ ਨਹੀਂ ਹੋਇਆ, ਦੈਟ ਇਜ਼ ਬਿਕੋਜ਼ ਆਫ ਦ ਕਾਂਗਰਸ ਪਾਰਟੀ। ਹਾਊਏਵਰ ਇਟ ਕੇਮ ਇਨ ਟੂ ਐਗਜ਼ਿਸਟੈਂਸ ਬਿਕੋਜ਼ ਆਫ ਦੀ ਅਕਾਲੀ ਦਲ, ਐਂਡ ਅਕਾਲੀ ਦਲ ਹੈਜ਼ ਟਾਈਮ ਐਂਡ ਅਗੇਨ ਆਪਣਾ ਸਟੈਬਡ ਦ ਫਾਰਮਰਸ ਆਫ ਪੰਜਾਬ ਟਾਈਮ ਐਂਡ ਅਗੇਨ ਇਨ ਦੇਅਰ ਬੈਕ। ਉਹ ਭਾਵੇਂ ਆਪਾਂ 8 ਸਾਲ ਪਹਿਲਾਂ ਦੇਖ ਲਈਏ ਬਜਟ ਸੈਸ਼ਨ ਦੇ ਵਿੱਚ 2013 ਦੇ ਵਿੱਚ, ਭਾਵੇਂ ਆਪਾਂ ਹੁਣ ਦੇਖ ਲਈਏ ਜਦੋਂ ਫਾਰਮ ਲਾਅਸ ਆਏ ਆ, ਆਰਡੀਨੈਂਸਿਸ ਆਈਆਂ, ਪਹਿਲਾਂ ਇੱਕ ਚੁੱਪ ਰਹੇ, ਦੇ ਡਿਡ ਨਾਟ ਈਵਨ ਸਪੀਕ ਅ ਸਿੰਗਲ ਵਰਡ ਅਗੇਂਸਟ ਦ ਫਾਰਮ ਲਾਅਸ, ਪਰ ਜਦੋਂ ਪੰਜਾਬ ਦੇ ਵਿੱਚ ਇੱਕ ਐਜੀਟੇਸ਼ਨ ਸ਼ੁਰੂ ਹੋ ਗਈ ਫਿਰ ਇਹ ਕਹਿਣ ਲੱਗੇ ਉਹ ਬਹੁਤ ਮਾੜੇ ਆ ਤੇ ਇਹਨਾਂ ਨੇ ਰਿਜ਼ਾਈਨ ਕਰਤਾ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿੰਦਾ, ਜੇ ਇਫ ਦੇ ਵਰ ਸੋ ਗੁੱਡ ਆਫ ਦੇਅਰ ਇੰਟੈਂਸ਼ਨ ਵੀ ਦਾ ਵੀ ਫਾਰਮ ਲਾਅਸ, ਉਹ ਫਾਰਮ ਲਾਅਸ ਲਈ ਹਾਂ ਨਾ ਕਰਦੇ ਵੋਇਸ ਵੋਟ ਜਦੋਂ ਪਾਰਲੀਮੈਂਟ ਦੇ ਵਿੱਚ ਹੋਇਆ। ਇਹਦੇ ਨਾਲ ਪਤਾ ਲੱਗਦਾ ਕਿ ਠੀਕ ਸ਼੍ਰੋਮਣੀ ਅਕਾਲੀ ਦਲ ਹੈਜ਼ ਬੀਨ ਬਲੋਇੰਗ ਹੌਟ ਐਂਡ ਕੋਲਡ ਐਟ ਦ ਸੇਮ ਟਾਈਮ। ਠੀਕ ਅਰਸ਼ਪ੍ਰੀਤ, ਉਹਨਾਂ ਨੇ ਪੰਜਾਬ ਦਾ ਤੇ ਪੰਜਾਬ ਦੇ ਫਾਰਮਰਸ ਦਾ ਬਹੁਤ ਵੱਡਾ ਨੁਕਸਾਨ। ਠੀਕ ਅਰਸ਼ਪ੍ਰੀਤ, ਵਾਪਸ ਆਉਂਗਾ। ਨੀਲ ਗਰਗ, ਨਿਸ਼ਾਨਾ ਤੁਹਾਡੇ ਤੇ ਲਾਇਆ ਜਾ ਰਿਹਾ ਸਰ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਦਿੱਲੀ ਦੇ ਮੁੱਖ ਮੰਤਰੀ, ਉਹ ਨੈਸ਼ਨਲ ਮੀਡੀਆ ਦੇ ਵਿੱਚ ਇਸ ਮੁੱਦੇ ਤੇ ਚੁੱਪ ਹੈ। ਸੁਨੀਲ ਜਾਖੜ ਕਹਿ ਰਿਹਾ, ਨੀਲ ਗਰਗ ਦੇਖੋ ਸੁਨੀਲ ਜਾਖੜ ਕੀ ਕਹਿੰਦੇ ਆ ਇਹ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ, ਕਿਉਂਕਿ ਜਾਖੜ ਸਾਹਿਬ ਦੀ ਤੇ ਆਪਦੀ ਪਾਰਟੀ ਦੇ ਵਿੱਚ ਕੋਈ ਕੁਛ ਨਹੀਂ, ਪੰਜਾਬ ਦਾ ਮੁੱਖ ਮੰਤਰੀ ਉਹਨੂੰ ਮਿਲਣ ਨੂੰ ਟਾਈਮ ਤੱਕ ਨਹੀਂ ਦਿੰਦਾ। ਉਹ ਜਿਹੜੇ ਕੰਟਰੈਕਟ ਫਾਰਮਾਂ ਦੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਰਿਜੈਕਟ ਕਰਨ ਦੀ ਗੱਲ ਕਰ ਰਹੇ ਹੈਗੇ ਆ, ਨਾ ਉਹ ਕਿਸੇ ਯਾਨੀ ਕਿ ਸਦਨ ਦੇ ਮੈਂਬਰ ਹੈਗੇ ਆ, ਨਾ ਉਹ ਐਮਐਲਏ ਨਾ ਐਮਪੀ ਹੈਗੇ ਆ, ਸੋ ਉਹਦੀ ਗੱਲਾਂ ਦੇ ਉੱਤੇ ਬਹੁਤਾ ਧਿਆਨ ਨਹੀਂ ਦਿੱਤਾ ਜਾਣਾ ਚਾਹੀਦਾ ਹੈਗਾ। ਔਰ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸੰਬੰਧ ਹੈਗਾ, ਆਮ ਆਦਮੀ ਪਾਰਟੀ ਨੂੰ ਕਾਂਗਰਸ ਤੋਂ ਕਿਸੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਹੈ। ਜੇ ਸਰਟੀਫਿਕੇਟ ਸਰ ਇੱਕ ਮਿੰਟ ਗਰਗ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਪਾਰਟੀ 'ਚ ਪੁੱਛ ਪੜਤਾਲ ਨਹੀਂ ਹੈਗੀ, ਸਭ ਵਿਰੋਧੀ ਧਿਰ ਦੇ ਆਗੂ ਹਰਪਾਲ ਚੀਮਾ ਤੁਹਾਡੀ ਹੈ ਨਾ, ਕਿਉਂ ਫਿਰ ਉਹਨਾਂ ਦੇ ਜਵਾਬ ਦੇ ਜਾਂਦੇ ਆ ਉਹਨਾਂ ਦੇ ਬਿਆਨਾਂ 'ਤੇ, ਕਿਉਂ ਬੋਲੀ ਜਾਂਦੇ ਆ ਵੀ 2022 ਦੀ ਜ਼ਮੀਨ ਤਿਆਰ ਕਰ ਰਹੇ ਆ? ਜਵਾਬ ਇਸ ਕਰਕੇ ਦੇ ਰਹੇ ਹਾਂ ਕਿ ਉਹ ਇੱਕ ਭੰਬਲ ਭੂਸਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੋਕਾਂ ਨੂੰ ਗੁਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੇਕਰ ਇਹ ਇੰਨੇ ਛੁੱਟ ਤੁਸੀਂ ਇਸ ਕੰਟਰੈਕਟ ਫਾਰਮ ਤੋਂ, ਇਹਨਾਂ ਦੀ 2017 ਦੇ ਵਿੱਚ ਸਰਕਾਰ ਬਣ ਗਈ ਸੀ, ਅੱਜ ਤਾਂ 21 ਆ ਗਿਆ, ਤੇ 4 ਸਾਲ ਪਹਿਲਾਂ ਇਹਨਾਂ ਨੇ ਕਿਉਂ ਨਹੀਂ ਕੀਤਾ? ਇਹ ਤਾਂ ਜਿਹੜੇ ਅੱਜ ਦੀ ਸਰ ਖੁਦ ਕਹਿ ਰਹੇ ਹੋ ਕਿ ਡਿਫਾਂਸ ਹੀ ਹੋਇਆ ਸੀ। ਅਰਸ਼ਪ੍ਰੀਤ ਇੱਕ ਮਿੰਟ ਪਲੀਜ਼। ਅਸੀਂ ਉਸ ਵਕਤ ਸਰ 9 ਜਿਹੜੇ ਇਹਨਾਂ ਦੇ ਐਮਐਲਏ ਆ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਗਿਆ ਸੀ। ਠੀਕ ਉਹਨਾਂ ਦੇ ਵਿਰੁੱਧ ਸੀ, ਜੇ ਉਸ ਕਾਨੂੰਨਾਂ ਦੇ ਵਿਰੁੱਧ ਸੀ ਤੇ ਇਹਨਾਂ ਦੀ ਸਰਕਾਰ ਆਉਣ ਤੇ ਉਸ ਨੂੰ ਖਤਮ ਕਿਉਂ ਨਹੀਂ ਕੀਤਾ ਗਿਆ? ਠੀਕ ਇੱਕ ਮਿੰਟ ਅਰਸ਼ਪ੍ਰੀਤ ਪਲੀਜ਼ ਨੀਲ ਗਰਗ ਠੀਕ ਹੈ ਸਰ, ਨੀਲ ਗਰਗ ਜੀ ਤੁਹਾਡਾ ਆਰਗੂਮੈਂਟ ਆ ਗਿਆ ਸਰ, ਬਿਲਕੁਲ ਕਲੀਅਰ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਨੀਲ ਗਰਗ ਜੀ ਠੀਕ ਹੈ, ਤੁਹਾਡਾ ਆਰਗੂਮੈਂਟ ਆ ਗਿਆ। ਅਰਸ਼ਦੀਪ ਸਿੰਘ ਕਲੀਅਰ, ਮੈਂ ਸਰ ਤੁਹਾਡੇ ਅੱਗੇ 3 ਆਪਸ਼ਨ ਰੱਖ ਰਿਹਾ ਸਰ, ਟਿਕ ਕਰ ਦਿਓ। ਕਲੀਅਰ ਸਾਹਿਬ, ਪੋਲੀਟੀਕਲ ਡਰਾਮਾ ਹੋ ਰਿਹਾ ਤੇ ਡਰਾਮਾ ਕੌਣ ਕਰ ਰਿਹਾ, ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ? ਸਰ ਪੋਲੀਟੀਕਲ ਡਰਾਮਾ ਅੱਜ ਦੀ ਡੇਟ 'ਚ ਪੰਜਾਬ ਦੀ ਕਾਂਗਰਸ ਕਰ ਰਹੀ ਹੈ। ਉਹਦੇ ਪਿੱਛੇ ਰੀਜ਼ਨ ਇਹ ਹੈਗਾ ਕਿ ਜਾਖੜ ਸਾਹਿਬ, ਜਿਨ੍ਹਾਂ ਨੂੰ ਮੈਂ ਕੋਈ ਵੈਲਿਊ ਨਹੀਂ ਕਰਦਾ, ਜਾਖੜ ਸਾਹਿਬ ਉਹ ਪ੍ਰਧਾਨ ਨੇ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਨੂੰ ਮਿਲਣ ਜਾਣ ਲੱਗੇ ਇਹਨਾਂ ਦੇ ਫੋਨ ਤੱਕ ਬਾਹਰ ਕਢਾ ਲਏ ਜਾਂਦੇ ਨੇ ਕਿ ਅੰਦਰ ਕੁਛ ਵੀਡੀਓ ਨਾ ਬਣਾ ਲੈਣ। ਔਰ ਦੂਸਰੇ ਪਾਸੇ ਮੈਨੂੰ ਇਹ ਜਵਾਬ ਦੇਣ ਕਾਂਗਰਸ ਦੇ ਪ੍ਰਵਕਤਾ ਕਿ ਕੀ ਇਹ ਕਾਨੂੰਨ ਨੋਟੀਫਾਈ ਹੋਏ ਨੇ ਜਿਹੜੇ ਗੱਲਾਂ ਅੱਜ ਕਰ ਰਹੇ ਨੇ? ਇਸ ਦੇ ਉਲਟ 2017 ਦੇ ਵਿੱਚ ਇਹਨਾਂ ਨੇ ਜਿਹੜੇ ਆਪਣੇ ਕਾਨੂੰਨ ਬਣਾਏ ਨੇ, ਹੂ ਬਹੂ ਜਿਹੜੇ ਕੇਂਦਰ ਸਰਕਾਰ ਦੇ ਕਾਨੂੰਨਾਂ ਦੀ ਕਾਪੀ ਨੇ, ਔਰ 2019 ਦਾ ਮੈਨੀਫੈਸਟੋ ਹੂ ਬਹੂ ਜੋ ਅੱਜ ਕੀਤਾ ਉਹਦੇ ਬਾਰੇ ਹੈ। ਸੋ ਇਹ ਸਾਰੇ ਦੇ ਵਿੱਚ ਸਪਸ਼ਟ ਹੈ ਕਿ ਕਾਂਗਰਸ ਸਰਕਾਰ ਡਰਾਮੇਬਾਜ਼ ਹੈ,
ਸਿਰਫ ਹੁਣ ਇਲੈਕਸ਼ਨ ਨੇੜੇ ਦੇਖ ਕੇ ਮੈਨੂੰ ਇੱਕ ਗੱਲ ਦੱਸੋ, ਅਗਰ ਇਹ 2013 ਦੇ ਕਾਨੂੰਨ ਬਣ ਗਏ ਸੀ, ਨੋਟੀਫਾਈ ਨਹੀਂ ਹੋਏ, ਕਮਿਸ਼ਨ ਨਹੀਂ ਬਣਿਆ, ਇਹ ਲਾਗੂ ਨਹੀਂ ਹੈਗੇ ਸਟੇਟ ਦੇ ਵਿੱਚ, ਠੀਕ ਹੈ, 17 ਤੋਂ ਬਾਅਦ ਤਾਂ ਇਹਨਾਂ ਦੀ ਸਰਕਾਰ ਹੈ, ਸਵਾ 4 ਸਾਲ ਇਹਨਾਂ ਨੂੰ ਉਹ ਦਿਖੇ ਨੀ, ਅੱਜ ਇੱਕਦਮ ਜਦੋਂ ਦਿਖਿਆ ਵੀ ਜ਼ਮੀਨ ਖਿਸਕ ਗਈ, ਮਿਊਂਸੀਪਲ ਇਲੈਕਸ਼ਨਾਂ 'ਚ ਵੀ ਲੋਕਾਂ ਦਾ ਵਿਰੋਧ ਉਦੋਂ ਜ਼ਿਆਦਾ ਦਿਖ ਗਿਆ, ਤਾਂ ਹੁਣ ਇਹ ਹੋਰ ਸਿਆਸਤ ਵੱਲ ਆ ਗਏ ਕਿ ਸਿਰਫ ਤੇ ਸਿਰਫ ਲੋਕਾਂ ਨੂੰ ਕਿੱਦਾਂ ਭੜਕਾਉਣਾ ਹੈ, ਬਸ ਆਹ ਕੰਮ ਹੈ ਇਹਨਾਂ ਦਾ। ਠੀਕ ਹੈ, ਠੀਕ ਹੈ, ਠੀਕ ਹੈ, ਇੱਕ ਮਿੰਟ ਅਰਸ਼ਪ੍ਰੀਤ, ਇੱਕ ਮਿੰਟ, ਇੱਕ ਮਿੰਟ ਪਲੀਜ਼, ਅਰਸ਼ਪ੍ਰੀਤ ਇੱਕ ਮਿੰਟ ਪਲੀਜ਼, ਅਰਸ਼ਪ੍ਰੀਤ ਇੱਕ ਮਿੰਟ ਪਲੀਜ਼, ਅਰਸ਼ਪ੍ਰੀਤ ਇੱਕ ਮਿੰਟ ਪਲੀਜ਼, ਅਰਸ਼ਪ੍ਰੀਤ ਇੱਦਾਂ ਨਹੀਂ ਜਵਾਬ ਦਿੱਤਾ ਜਾਊਗਾ, ਇੱਦਾਂ ਨਹੀਂ ਜਵਾਬ ਦਿੱਤਾ ਜਾਊਗਾ, ਮੈਂ ਵਾਪਸ ਆਊਂਗਾ ਤੁਹਾਡੇ ਕੋਲ, ਜਵਾਬ ਲੈਣ ਲਈ ਆਊਂਗਾ, ਤੁਹਾਨੂੰ ਜਵਾਬ ਦੇਣ ਲਈ ਬਿਠਾਇਆ ਤੇ। ਅਰਸ਼ੀ ਸਿੰਘ ਕਲੇਅਰ, ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਮੈਂ ਬ੍ਰੇਕ ਲੈਣੀ ਹੈ। ਕਲੇਅਰ ਸਾਹਿਬ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਕਿ ਤੁਹਾਡੀ ਸਰਕਾਰ ਨੇ ਇਹ ਕਾਨੂੰਨ ਲੈ ਕੇ ਆਂਦਾ, ਨੋਟੀਫਾਈ ਨਹੀਂ ਹੋਇਆ, ਤੁਸੀਂ ਇਹਦਾ ਤਰਕ ਅੱਜ ਦੇ ਰਹੇ ਹੋ, ਪਾਰਲੀਮੈਂਟ ਵਿੱਚ ਖੜੇ ਹੋ ਕੇ ਕਿਉਂ ਨਹੀਂ ਬੋਲੇ ਤੁਸੀਂ ਤੋਮਰ ਸਾਹਿਬ ਦੇ ਸਾਹਮਣੇ? ਪਾਰਲੀਮੈਂਟ ਦੇ ਵਿੱਚ ਅਗਰ ਕਿਸੇ ਨੇ ਆਵਾਜ਼ ਚੱਕੀ ਹੈ, ਮੈਂ ਹੁਣ ਵੀ ਅਕਸ਼ਪ੍ਰੀਤ ਨੂੰ ਕਹਿਦਾ, ਜਿਹੜੇ ਵੌਇਸ ਵੋਟਿੰਗ ਦੀ ਗੱਲ ਕਰਦੇ ਸੀ, ਮੈਂ ਇਹਨਾਂ ਦੀ ਉਸ ਗੱਲ ਦਾ ਵੀ ਜਵਾਬ ਦੇ ਦਿਆਂ ਕਿ ਜਿੱਦਣ ਇਹ ਬਿੱਲ ਪਾਸ ਵੀ ਹੋਇਆ ਲੋਕ ਸਭਾ ਦੇ ਵਿੱਚ, ਉਦਣ ਇਕੱਲਾ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਸੀ ਜਿਨ੍ਹਾਂ ਨੇ ਉੱਥੇ ਖੜ ਕੇ ਇਹਦੇ ਵਿਰੁੱਧ ਵੌਇਸ ਵੋਟ ਪਾਈ ਸੀ, ਕਾਂਗਰਸ ਤੇ ਆਪ ਦੋਹੇ MP ਵਾਕਆਊਟ ਕਰ ਗਏ। ਬੈਕ ਚੈੱਕ ਕਰੋ ਜੀ, ਬੈਕ ਚੈੱਕ ਕਰੋ ਪਲੀਜ਼। ਚਲੋ ਠੀਕ ਠੀਕ ਹੈ, ਇੱਕ ਛੋਟਾ ਜਿਹਾ, ਮੈਨੂੰ ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਮੈਂ ਛੋਟਾ ਜਿਹਾ ਬ੍ਰੇਕ ਲੈਣਾ ਸਰ। ਪਾਰਟੀ ਨੇ ਪਹਿਲੇ ਦਿਨ ਤੋਂ ਇਹਦਾ ਵਿਰੋਧ ਕੀਤਾ ਹੈ। ਠੀਕ ਹੈ, ਠੀਕ ਹੈ, ਠੀਕ, ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਕਰਿਆ ਕਰੋ, ਤੁਸੀਂ ਬੜੇ ਸਿਆਣੇ ਬਣੇ ਹੋ, ਇੱਦਾਂ ਨਾ ਕਰਿਆ ਕਰੋ, ਨਾ ਕਰਿਆ ਕਰੋ, ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਮੈਂ ਬ੍ਰੇਕ ਤੋਂ ਵਾਪਸ ਆਊਂਗਾ ਸਰ, ਬ੍ਰੇਕ ਤੋਂ ਵਾਪਸ ਆਊਂਗਾ, ਤੁਹਾਡੀ ਆਵਾਜ਼ ਪਹੁੰਚਣੀ ਨਹੀਂ ਕਿਤੇ ਵੀ। ਕੇਂਦਰ ਤੇ ਪੰਜਾਬ ਦੀ ਸਿਆਸਤ ਵਿੱਚ ਸੱਚਾ ਕੌਣ ਹੈ? ਸੱਚ ਝੂਠ ਦਾ ਫੈਸਲਾ ਹੋ ਜਾਵੇਗਾ, ਪਰ ਸਵਾਲ ਇਹ ਹੈਗਾ ਕਿ ਖੇਤੀ ਕਾਨੂੰਨ 'ਤੇ ਜਿਹੜੀ ਬਹਿਸ ਛਿੜੀ ਹੋਈ ਹੈ, ਜਿਹੜਾ ਅੰਦੋਲਨ ਛਿੜਿਆ ਹੋਇਆ, ਉਸ ਨੂੰ ਕਿਤੇ ਲੀਹ 'ਤੇ ਲਾਉਣ ਦੇ ਲਈ ਸਾਰੀ ਸਿਆਸਤ ਨਹੀਂ ਹੋ ਰਹੀ। ਵਾਪਸ ਆ ਰਹੇ ਹਾਂ, ਖੇਤੀ ਕਾਨੂੰਨ 'ਤੇ ਬਹਿਸ ਨੂੰ ਸਿਆਸਤ ਅਸਲ 'ਚ ਕਿੱਧਰ ਮੋੜਨਾ ਚਾਹੁੰਦੀ ਹੈ? ਪ੍ਰੋਫੈਸਰ ਮਨਜੀਤ ਸਿੰਘ, ਸੁਨੀਲ ਜਾਖੜ ਹਰਾ ਬਾਰੇ ਜਿਹੜੀ ਇਹਨਾਂ ਨੇ ਟਿੱਪਣੀ ਕੀਤੀ ਹੈਗੀ ਹੈ, ਅਕਾਲੀ ਦਲ ਨੇ ਜਾਂ ਆਮ ਆਦਮੀ ਪਾਰਟੀ ਨੇ, ਉਹ ਟਿੱਪਣੀ ਸਿਆਸੀ ਟਿੱਪਣੀ ਹੋ ਸਕਦੀ ਹੈ ਪ੍ਰੋਫੈਸਰ ਮਨਜੀਤ ਸਿੰਘ, ਪਰ ਸੁਨੀਲ ਜਾਖੜ ਦੇ ਇਸ ਬਿਆਨ ਨੂੰ ਅਸੀਂ ਪਾਸੇ ਨਹੀਂ ਕਰਕੇ ਦੇਖ ਸਕਦੇ। ਸੁਨੀਲ ਜਾਖੜ ਦੇ ਬਿਆਨ ਦੇ ਪਿੱਛੇ ਸਰ ਮਕਸਦ ਕੀ ਹੈ ਪ੍ਰੋਫੈਸਰ ਮਨਜੀਤ ਸਿੰਘ? ਮੈਂ ਤਾਂ ਇਹ ਸਮਝਣਾ ਚਾਹੁੰਦਾ। ਦੇਖੋ KP ਸਿੰਘ, ਪਹਿਲੀ ਗੱਲ ਤੇ ਹੈ ਕਿ ਜਿਹੜਾ ਸੁਨੀਲ ਜਾਖੜ ਦੀ ਵੀ ਗੱਲ ਕਰ ਲੈਨੇ ਆ, ਜਿਹੜਾ ਮੈਂ ਵੀ ਐਕਟ ਤੁਸੀਂ ਮੈਨੂੰ ਚੰਗਾ ਕੀਤਾ ਭੇਜਤਾ, ਮੈਂ ਉਹਨੂੰ ਜਲਦੀ ਜਲਦੀ ਗਲਾਂਸ ਥਰੂ ਕੀਤਾ ਆ, ਮੈਂ ਦੇਖਿਆ ਕਿ ਉਹ ਸਟੇਟ ਦਾ ਐਕਟ ਆ, ਉਹ ਫੈਡਰਲ ਢਾਂਚੇ ਨੂੰ ਕਿਸੇ ਕਿਸਮ ਦੀ ਚੁਣੌਤੀ ਨਹੀਂ ਦਿੰਦਾ, ਪਰ ਇਹ ਸਵਾਲ ਜ਼ਰੂਰ ਖੜਾ ਕਰਦਾ ਕਿ ਉਹ ਲਿਆਉਣ ਦੀ ਕੀ ਜ਼ਰੂਰਤ ਪਈ ਸੀਗੀ। ਉਹ ਹੋ ਸਕਦਾ ਕਿ ਅਕਾਲੀ ਦਲ, ਕਿਉਂਕਿ ਉਦੋਂ BJP ਦਾ ਭਾਈਵਾਲ ਸੀ ਤੇ BJP ਕਿਸੇ ਨਾ ਕਿਸੇ ਤਰੀਕੇ ਨਾਲ ਲੌਂਗ ਰਨ ਦੇ ਵਿੱਚ ਕੋਈ ਇਹੋ ਜਿਹੀ ਪਾਲਿਸੀ ਉਹਨਾਂ ਦੇ ਮਨ ਵਿੱਚ ਹੋਵੇ ਤੇ ਕਿਸੇ ਪ੍ਰਭਾਵ ਥੱਲੇ ਉਹ ਐਕਟ ਆਇਆ ਹੋਵੇ। ਪਰ ਇਹ ਵੀ ਗੱਲ ਠੀਕ ਹੈ ਜੋ ਕਲੇਅਰ ਸਾਹਿਬ ਕਹਿੰਦੇ ਆ, ਜਿਹੜਾ ਐਕਟ ਨੋਟੀਫਾਈ ਨਹੀਂ ਹੋਇਆ ਉਹ ਤੇ ਰੱਦੀ ਆ, ਉਹਦਾ ਕੋਈ ਮਤਲਬ ਨਹੀਂ ਹੈਗਾ, ਉਹ ਜਾਣੀ ਉਹ ਕਦੀ ਲਾਗੂ ਹੀ ਨਹੀਂ ਹੋਇਆ। ਉਹਦੇ 'ਚ ਜੇ ਤੁਸੀਂ ਪੜ੍ਹ ਕੇ ਦੇਖੋ ਤੇ ਉਹ ਸਟੇਟ, ਅਲਟੀਮੇਟਲੀ ਸਟੇਟ ਦਾ ਮਤਲਬ ਸਟੇਟ ਗੌਰਮੈਂਟ ਕਦੀ ਵੀ ਫਾਰਮਰ ਨੂੰ ਪ੍ਰੋਟੈਸਟ ਕਰਕੇ ਤੇ ਉਹ ਆਪਣੀਆਂ ਚੀਜ਼ਾਂ ਨੂੰ ਸਰਕਾਰ ਦੀ ਬਾਂਹ ਸਟੇਟ ਦੀ ਮਰੋੜ ਕੇ ਆਪਣੀਆਂ ਮੰਗਾਂ ਮਨਵਾ ਸਕਦੇ, ਉਹ ਇਸ ਕਿਸਮ ਦਾ ਐਕਟ ਹੈ ਜੇ ਤੁਸੀਂ ਉਹਨੂੰ ਦੇਖਿਆ ਜਾਏ ਤੇ। ਰਹੀ ਗੱਲ ਹੁਣ ਸੁਨੀਲ ਜਾਖੜ ਹੋਣਾ ਦੀ, ਮੈਨੂੰ ਲੱਗਦਾ ਦੇਖੋ ਉਹ ਤੇ ਰਾਜਨੀਤੀ ਤੇ ਹੈ ਹੀ ਆ, ਭਾਵੇਂ ਕਾਂਗਰਸ ਹੋਵੇ ਭਾਵੇਂ ਅਕਾਲੀ ਦਲ ਹੋਵੇ। ਤੁਸੀਂ ਦੇਖਿਆ ਕਿ ਪਾਣੀਆਂ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵੀ 2005 ਦੇ ਵਿੱਚ ਜਿਹੜਾ ਉਹ ਪਾਸ ਕੀਤਾ ਸੀਗਾ, ਐਕਟ ਪਾਸ ਕਰ ਦਿੱਤਾ ਸੀਗਾ, ਤੇ ਇਸੇ ਤਰੀਕੇ ਨਾਲ 2016 'ਚ ਅਕਾਲੀ ਦਲ ਨੇ ਵੀ SYL ਦੇ ਉੱਤੇ ਜ਼ਮੀਨਾਂ ਵਾਪਸ ਕੀਤੀਆਂ, ਜਿਹੜੀ ਜਿੱਥੋਂ ਪੰਜਾਬ ਦੇ ਇੰਟਰਸਟ ਦੀ ਖਾਸ ਕਰ ਕਿਸਾਨੀ ਦੇ ਆਉਂਦੇ ਆ, ਤੇ ਦੋਵੇਂ ਪਾਰਟੀਆਂ ਆਪਸ ਵਿੱਚ ਕੰਪੀਟ ਕਰਦੀਆਂ। ਹੁਣ ਇਹਨਾਂ ਨੂੰ ਇਹ ਹੈ ਕਿ ਇੰਨੀ ਮੂਵਮੈਂਟ ਚੱਲ ਗਈ, ਜੇ ਨਾ ਚੱਲਦੀ ਤਾਂ ਫਿਰ ਇਹਦਾ ਕੋਈ ਮਤਲਬ ਨਹੀਂ ਸੀ, ਐਕਟ ਪਿਆ ਰਹਿਣਾ ਸੀ, ਸੁੱਤਾ ਹੋਇਆ, ਉਹਦਾ ਕੋਈ ਅਰਥ ਹੈ ਨਹੀਂ। ਜਦੋਂ ਲਾਗੂ ਹੀ ਨਹੀਂ ਹੋਇਆ, ਇਹ ਤੇ ਕਿਸੇ ਕਿਸਮ ਦੀ ਕਿਸੇ ਕਿਸਮ ਨਹੀਂ। ਪ੍ਰੋਫੈਸਰ ਮਨਜੀਤ ਸਿੰਘ ਜਿਹੜੀ ਗੱਲ ਤੁਸੀਂ ਕਹਿ ਰਹੇ, ਜਿਹੜਾ ਲਾਗੂ ਨਹੀਂ ਹੋਇਆ, ਨੋਟੀਫਾਈ ਨਹੀਂ ਹੋਇਆਗਾ, ਉਸ ਤੇ ਇਹ ਜ਼ਬਰਦਸਤੀ ਸਿਆਸਤ ਹੋ ਰਹੀ ਹੈ ਪ੍ਰੋਫੈਸਰ ਮਨਜੀਤ ਸਿੰਘ। ਪਰ ਜਦੋਂ ਮਿਸਟਰ ਤੋਮਰ ਇਹ ਗੱਲ ਸਦਨ ਦੇ ਵਿੱਚ ਖੜੇ ਹੋ ਕੇ ਕਹਿੰਦੇ ਆ, ਤੇ ਉਦੋਂ ਇਹਨਾਂ ਪਾਰਟੀਆਂ ਨੇ ਵਿਰੋਧ ਕਿਉਂ ਨਹੀਂ ਕੀਤਾ ਸਰ, ਜਿਨ੍ਹਾਂ ਨੂੰ ਪਤਾ ਹੈ ਕਿ ਲਾਗੂ ਨਹੀਂ ਹੋਏ, ਜਾਂ ਇਹਨਾਂ ਨੂੰ ਉੱਥੇ ਪਤਾ ਨਹੀਂ ਸੀ, ਬਾਅਦ 'ਚ ਪਤਾ ਲੱਗਿਆ ਵੀ ਭਾਈ ਲਾਗੂ ਨਹੀਂ ਗਏ? ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕਿਉਂ ਨਹੀਂ ਇਹਨਾਂ ਨੇ ਵਿਰੋਧ ਤਾਂ ਕੀਤੀ। ਮੈਂ ਤੇ ਇਹ ਹੁਣ ਪਾਰਟੀਆਂ ਦੇ ਰਿਪ੍ਰੈਜ਼ੈਂਟੇਟਿਵ ਬੈਠੇ ਹੋਏ ਆ, ਪਰ ਇਹ ਗੱਲ ਠੀਕ ਹੈ ਕਿ ਜੇ ਤੋਮਰ ਉਹਨਾਂ ਦੇ ਸਾਰੇ ਬੰਦੇ, ਉਹ APMC ਜਿਹੜੀ 2006 ਦੇ ਵਿੱਚ ਬਿਹਾਰ 'ਚੋਂ ਚੁੱਕੀ ਗਈ, ਉਹਦੀਆਂ ਗੱਲਾਂ ਹੋਰ ਗੱਲਾਂ ਕਾਰ ਕਰਾ ਕੇ ਉਹ ਇਸ ਗੱਲ ਦਾ ਪ੍ਰੂਵ ਕਰਨਾ ਚਾਹੁੰਦੇ ਕਿ ਅਸੀਂ ਕੋਈ ਨਵੀਂ ਗੱਲ ਨਹੀਂ ਕੀਤੀ, ਪਹਿਲੀਆਂ ਸਰਕਾਰਾਂ ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਸੀ ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ, ਉਹ ਇਹ ਕਰਦੀਆਂ ਆ ਰਹੀਆਂ ਸੀਗੀਆਂ, ਤੇ ਅਸੀਂ ਤਾਂ ਥੋੜਾ ਜਿਹਾ ਉਸ ਨੂੰ ਅੱਗੇ ਵਧਾਇਆ, ਉਹ ਆਪਣੀ ਜਸਟੀਫਿਕੇਸ਼ਨ ਇਹ ਬਣਾਉਂਦੇ ਆ। ਮੇਰਾ ਖਿਆਲ ਹੈ ਕਿ ਇਹ ਦੋਵੇਂ ਜਿਹੜੀਆਂ ਵੱਡੀਆਂ ਪਾਰਟੀਆਂ, ਚਲੋ ਆਮ ਆਦਮੀ ਪਾਰਟੀ ਦੇ ਵੀ ਰਿਪ੍ਰੈਜ਼ੈਂਟੇਟਿਵ ਉਹਦੇ 'ਚ ਹੈਗੇ, ਇਹਨਾਂ ਨੂੰ ਉੱਥੇ ਉਹਨਾਂ ਨੂੰ ਬਿਲਕੁਲ ਘੇਰਨਾ ਚਾਹੀਦਾ ਤੇ ਉਹਦਾ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ ਐਪਰੋਪ੍ਰੀਏਟ ਜਗ੍ਹਾ ਤੇ, ਕਿ ਤੁਸੀਂ ਇਸ ਦੀ ਕੋਈ
ਜਿਹੜਾ ਸਾਡਾ ਸੰਘੀ ਢਾਂਚਾ ਉਹਨੂੰ ਤਬਾਹ ਕਰਨ ਵਾਲਿਆ ਤੇ ਔਰ ਉਹਦੇ ਵਿੱਚ ਜ਼ਮੀਨ ਵਾਕਿਆ ਹੀ ਪੈਰਾਂ ਥੱਲਿਓਂ ਕੱਢ ਦੇਣ ਵਾਲੀ ਗੱਲ ਹੈ। ਜਿਸ ਢੰਗ ਨਾਲ ਤੁਸੀਂ ਬਾਕੀ ਚੀਜ਼ਾਂ ਨੂੰ ਵੀ ਮਹਾਨ ਨੂੰ ਮਿਲਾ ਕੇ ਦੇਖੋ, ਕੱਲਾ ਇਹੀ ਥੋੜੀ ਆ, ਲੇਬਰ ਲਾਅ ਵੀ ਸਾਰੇ ਖਤਮ ਕੀਤੇ ਆ। ਇਹ ਜਿਹੜਾ ਕਾਰਪੋਰੇਟ ਕੁਛ ਕੁ ਲੋਕਾਂ ਨੂੰ ਸਾਰਾ ਦੇਸ਼ ਐਕਚੁਅਲੀ ਗਿਰਵੀ ਕਰ ਦੇਣਾ ਜਾਂ ਵੇਚ ਦੇਣ ਵਾਲੀ ਸਰਕਾਰ ਚੱਲੀ ਹੈ, ਉਹ ਖਤਰਾ ਸਾਰਿਆਂ ਨੂੰ ਵੱਧਦਾ। ਤੇ ਅਕਾਲੀ ਦਲ ਨੂੰ ਮੇਰੇ ਖਿਆਲ ਟੁੱਥ ਐਂਡ ਨੇਲ ਇਹਦੀ ਅਪੋਜ਼ ਕਰਨੀ ਚਾਹੀਦੀ ਆ। ਕਾਂਗਰਸ ਕਿਸੇ ਲੈਵਲ ਤੇ ਕਦੀ ਨਾ ਕਦੀ ਇੱਧਰ ਨੂੰ ਤੁਰਦੀ ਰਹੀ ਹੈ, ਪਰ ਅੱਜ ਕਿਉਂਕਿ ਮੂਵਮੈਂਟ ਦਾ ਪ੍ਰਭਾਵ ਹੈ ਉਹ ਵੀ ਫਾਇਦਾ ਲੈਣਾ ਚਾਹੁੰਦੇ। ਹਾਂਜੀ ਠੀਕ ਹੈ, ਮੈਂ ਜਵਾਬ ਦੇਣਾ ਚਾਹਣਾ ਜੀ। ਮੈਂ ਆ ਰਿਹਾ ਅਰਸ਼ਪ੍ਰੀਤ ਜੀ, ਇੱਕ ਮਿੰਟ ਆ ਰਿਹਾ, ਇੱਕ ਮਿੰਟ ਆ ਰਿਹਾ। ਨੀਲ ਗਰਗ, ਮਿਸਟਰ ਜਾਖੜ ਨੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੋਨਾਂ ਨੂੰ ਏ ਬੀ ਟੀਮ ਕਰਾ ਦਿੱਤਾ ਬੀਜੇਪੀ ਦੀ। ਦੇਖੋ ਇਹ ਸਾਰੀ ਚੀਜ਼ਾਂ ਫੈਕਟ ਲੋਕਾਂ ਦੇ ਸਾਹਮਣੇ ਨੇ, ਕੌਣ ਏ ਹੈ ਕੌਣ ਬੀ ਟੀਮ ਹੈ ਇਹ ਤੇ ਲੋਕ ਦੱਸਣਗੇ। ਪਰ ਤੁਸੀਂ ਦੇਖੋ ਜਿਹੜੇ ਅੱਜ ਐਕਟ ਕੇਂਦਰ ਸਰਕਾਰ ਨੇ ਪਾਸ ਕੀਤੇ ਨੇ, ਇਹ ਹੂ ਬਹੂ ਜਿੱਦਾਂ ਖਲੇਰ ਸਾਹਿਬ ਨੇ ਵੀ ਆਖਿਆ, ਇਹਨਾਂ ਦੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਸੀ। ਇਹ ਲਗਾਤਾਰ ਪਰਤਾਂ ਖੁੱਲ ਰਹੀਆਂ ਨੇ, ਭਾਵੇਂ ਉਹ 2006 ਸੀ ਤੇ ਭਾਵੇਂ ਉਹ 2013 ਸੀ ਤੇ ਭਾਵੇਂ ਉਹ 2017 ਸੀ। ਇਹਨਾਂ ਪਾਰਟੀਆਂ ਨੇ ਜਿਹੜਾ ਹੈਗਾ ਕਿਸਾਨਾਂ ਦੇ ਨਾਂ ਦੇ ਉੱਤੇ ਸਿਆਸਤ ਕੀਤੀ ਔਰ ਲਗਾਤਾਰ ਸਿਆਸਤ ਕਰਦੇ ਰਹੇ। ਜੇ ਅੱਜ ਇਹ ਅੰਦੋਲਨ ਇਸ ਲੈਵਲ ਤੇ ਨਾ ਪਹੁੰਚਦਾ, ਬਿਲਕੁਲ ਫੈਕਟ ਹੈਗਾ, ਤਾਂ ਇਹਨਾਂ ਨੇ ਪ੍ਰਵਾਹ ਨਹੀਂ ਕਰਨੀ ਸੀ। ਇਵਨ ਜੇ ਪੰਜਾਬ ਕਾਂਗਰਸ ਦੀ ਗੱਲ ਕਰੀਏ ਤਾਂ ਜਦੋਂ ਅਗਸਤ ਦੇ ਵਿੱਚ ਸੈਸ਼ਨ ਵੀ ਹੋਇਆ ਸੀ, ਉਦੋਂ ਵੀ ਕੈਪਟਨ ਸਾਹਿਬ ਕੋਈ ਸੈਸ਼ਨ ਤੱਕ ਬੁਲਾਉਣ ਨੂੰ ਤਿਆਰ ਨਹੀਂ ਸੀ। ਉਹ ਤਾਂ ਜਦੋਂ ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਨੇ ਧਮਕੀ ਦਿੱਤੀ ਕਿ ਜਿਹੜਾ ਅੱਜ ਸਾਡਾ ਨੂੰ ਬੀਜੇਪੀ ਦੇ ਲੀਡਰਾਂ ਵੱਲ ਤੁਹਾਡੇ ਲੀਡਰਾਂ ਵੱਲ ਹੋ ਜਾਏਗਾ, ਤੁਹਾਨੂੰ ਵੀ ਪਿੰਡਾਂ 'ਚ ਨੀਲ ਗਰਗ ਉਹ ਜਿਹੜਾ ਇਹਨਾਂ ਨੇ ਸੈਸ਼ਨ ਵੀ ਮਜਬੂਰੀ ਬਸ ਬੁਲਾਇਆ ਸੀ। ਨੀਲ ਗਰਗ ਕਾਂਗਰਸ ਇਹ ਕਹਿੰਦੀ ਹੈ, ਆ ਰਿਹਾ ਅਰਸ਼ਪ੍ਰੀਤ, ਨੀਲ ਗਰਗ ਕਾਂਗਰਸ ਇਹ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਅੰਦਰ ਕੁਛ ਹੋਰ ਹੁੰਦੀ ਹੈ, ਜਦੋਂ ਬਾਹਰ ਕਦਮ ਰੱਖਦੀ ਹੈ ਕੁਛ ਹੋਰ ਹੋ ਜਾਂਦੀ ਹੈ। ਉਹ ਤਾਂ ਤੁਹਾਨੂੰ ਡਰਾਮੇਬਾਜ਼ ਦੱਸਦੇ ਪਏ ਆ, ਤੁਸੀਂ ਉਹਨਾਂ ਡਰਾਮੇਬਾਜ਼ ਕਹੀ ਜਾਂਦੇ ਹੋ। ਇਹਨਾਂ ਦੇ ਦੱਸਣ ਨਾਲ ਕੁਛ ਨਹੀਂ ਹੈ, ਜੇ ਅਸੀਂ ਡਰਾਮੇਬਾਜ਼ ਹੁੰਦੇ ਤਾਂ ਨਾ ਅਸੀਂ ਸੈਂਟਰ ਹਾਲ 'ਚ ਜਾ ਕੇ ਗੂੰਜਦੇ, ਨਾ ਅਸੀਂ ਰਾਜ ਸਭਾ 'ਚ ਗੂੰਜਦੇ, ਨਾ ਅਸੀਂ ਲੋਕ ਸਭਾ 'ਚ ਗੂੰਜਦੇ, ਨਾ ਅਸੀਂ ਕਿਸਾਨਾਂ ਦਾ ਉੱਥੇ ਦਿੱਲੀ ਦੇ ਉਸ ਤਰੀਕੇ ਦੀ ਮਦਦ ਕਰਦੇ। ਇਹਨਾਂ ਦੇ ਤਾਂ ਤੁਸੀਂ ਦੇਖੋ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਜਿਹੜਾ ਹੈਗਾ ਖੇਤੀਬਾੜੀ ਸੂਬਾ ਪ੍ਰਧਾਨ ਹੈਗਾ, ਅੱਜ ਤੱਕ ਜਿਹੜਾ ਹੈਗਾ ਇਹ ਜਾ ਕੇ ਪ੍ਰਧਾਨ ਮੰਤਰੀ ਨੂੰ ਇਸ ਮੁੱਦੇ ਤੱਕ ਮਿਲਦੇ ਨਹੀਂ, ਕਿਸਾਨਾਂ ਦੇ ਨਾਲ ਜਾਂਦੇ ਨਹੀਂ, ਸਿਰਫ ਜਿਹੜੀ ਇਹ ਗੱਲਾਂ ਕਰਦੇ ਨੇ, ਗੱਲਾਂ ਦੇ ਨਾਲ ਕੁਝ ਹੋਣ ਵਾਲਾ ਹੈ ਨਹੀਂ। ਔਰ ਜਾਖੜ ਸਾਹਿਬ ਜਿਹੜੀਆਂ ਗੱਲਾਂ ਅੱਜ ਕਰਦੇ ਨੇ, ਜਾਖੜ ਸਾਹਿਬ ਨੂੰ ਪੁੱਛੋ ਤਾਂ ਸਹੀ, ਜਾਖੜ ਸਾਹਿਬ ਤੁਸੀਂ ਕਦੇ ਡਾਇਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਕਦੇ ਕਿਸੇ ਤਰੀਕੇ ਨਾਲ ਕਿਸਾਨਾਂ ਦੀ ਗੱਲ ਕਰਦੇ ਹੋ? ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਜਿੱਥੇ ਸਾਨੂੰ ਕਿਲੋ ਹੀ ਹੁੰਦਾ, ਉਹ 2 ਰੁਪਏ ਨਹੀਂ ਵਿਕਦੇ, ਭਾਈ ਉਹਦੇ ਲਈ ਤੁਸੀਂ ਕਿਸਾਨਾਂ ਲਈ ਕੀ ਕੀਤਾ? ਠੀਕ ਮੈਂ ਪਿਛਲੇ 4 ਬਜਟ ਦੇਖਿਆ, 4 ਬਜਟਾਂ ਦੇ ਵਿੱਚ ਇਸਦਾ ਜ਼ਿਕਰ ਹੁੰਦਾ ਕਿ ਪੰਜਾਬ ਦੇ ਵਿੱਚ ਕਿਸਾਨਾਂ ਪ੍ਰਤੀ ਸੁਵਿਧਾ ਸਰਕਾਰ ਡਾਇਵਰਸੀਫਿਕੇਸ਼ਨ ਦੀ ਗੱਲ ਕਰਦੇ ਨੇ, ਬਜਟ ਰੱਖਿਆ ਹੁੰਦਾ 1000 ਕਰੋੜ ਦਾ ਵੀ ਨਹੀਂ ਰੱਖਿਆ ਹੁੰਦਾ। ਠੀਕ ਹੈ ਨੀਲ ਗਰਗ, ਪੰਜਾਬ ਦੇ ਵਿੱਚ ਠੀਕ ਹੈ ਨੀਲ, ਡਾਇਵਰਸੀਫਿਕੇਸ਼ਨ ਕਿੱਦਾਂ ਹੋਏਗੀ? ਮੈਂ ਕਹਿਣ ਦਾ ਮਤਲਬ ਹੈ ਇਹ ਸਿਰਫ ਬਾਕੀ ਦੇ ਦੰਦ ਖਾਣੂ ਹੋਰ ਤੇ ਖਾਣੂ ਹੋਰ ਨੇ, ਜੋ ਕਿਸਾਨਾਂ ਦੇ ਨਾਲ ਅਸਲੀ ਚ ਖੜੇ ਆ ਉਹ ਕਿਸਾਨਾਂ ਨੂੰ ਪਤਾ ਹੈਗਾ। ਠੀਕ ਹੈ, ਹਾਂ ਅਰਸ਼ਪ੍ਰੀਤ। ਦੇਖੋ ਜੀ, ਮੈਂ ਆਪਣਾ ਥੋੜਾ ਟਾਈਮ ਲਾਉਂਗਾ, ਪਰ ਪਲੀਜ਼ ਮੈਨੂੰ ਕੋਈ ਇੰਟਰਪਟ ਨਾ ਕਰੇ, ਬਹੁਤ ਇੰਪੋਰਟੈਂਟ ਚੀਜ਼ ਹੈ। ਇੱਕ ਮਿੰਟ ਹੈ ਤੁਹਾਡੇ ਲਈ, ਇੱਕ ਮਿੰਟ ਬੋਲੋ ਪਲੀਜ਼। ਅਕਾਲੀ ਦਲ ਨੇ 2013 ਦੇ ਵਿੱਚ ਲਾਅ ਬਣਾਇਆ, ਲਾਗੂ ਹੋਇਆ ਨਹੀਂ ਹੋਇਆ ਦੈਟ ਇਜ਼ ਸੈਕੰਡਰੀ, ਪ੍ਰਾਇਮਰੀ ਚੀਜ਼ ਇਹ ਹੈ ਕਿ ਉਹਨਾਂ ਦੀ ਇੰਟੈਂਸ਼ਨ ਕਲੀਅਰ ਹੋ ਗਈ ਕਿ ਉਹ ਕੰਟਰੈਕਚੁਅਲ ਫਾਰਮਿੰਗ ਲਿਆਉਣਾ ਚਾਹੁੰਦੇ ਸੀਗੇ, ਤੇ ਨਾ ਸਿਰਫ ਲਿਆਉਣਾ ਚਾਹੁੰਦੇ ਸੀਗੇ ਤੇ ਇਨਸ਼ੋਰਡ ਪਨਿਸ਼ਮੈਂਟ, ਜਿਹੜਾ ਕੋਈ ਕੰਟਰੈਕਟ ਫਾਰਮਰ ਵਾਇਲੇਟ ਕਰਦਾ ਉਹਨੂੰ ਸਜ਼ਾ ਹੋਣੀ ਸੀ, ਉਹਨੂੰ ਜੇਲ੍ਹ ਸਿੱਟਿਆ ਜਾਣਾ ਸੀਗਾ। ਦੈਟ ਇਜ਼ ਵਾਟ ਦੀ ਇੰਟੈਂਸ਼ਨ ਆਫ ਦੀ ਅਕਾਲੀ ਦਲ ਇਜ਼। Second, I want to talk of Mr. Badal and Mrs. Badal gave a statement in the Legislative Assembly ki a law karke sale, purchase te control hoga agricultural products da sarkar kole, inu tusi kive chuk laoge? Dooji gal, e lagu hoya nahi hoya, that is lagu nahi hoya, it's because of the Congress party, sab to important. ਕਾਂਗਰਸ ਸਰਕਾਰ ਦੇ ਫਾਰਮਰਸ ਦੇ ਅਗੇਂਸਟ ਹੁੰਦੀ ਜਾਂ ਕੰਟਰੈਕਚੁਅਲ ਫਾਰਮਿੰਗ ਦੇ ਫੇਵਰ ਚ ਹੁੰਦੀ ਤਾਂ ਅਸੀਂ ਫਾਰਮ ਲਾਸ ਨੂੰ ਪਹਿਲੀ ਸਟੇਟ ਤਾਂ ਹੁੰਦੇ। ਮੈਨੂੰ ਸਰ ਕੰਪਲੀਟ ਕਰ ਲੈਣ ਦੋ। ਫਾਰਮ ਲਾਸ ਨੂੰ ਪਹਿਲੀ ਸਟੇਟ ਪੰਜਾਬ ਸੀ ਜਿਹਨੇ ਰੱਦ ਕੀਤਾ, ਪ੍ਰੈਸੀਡੈਂਟ ਸੈੱਟ ਕੀਤਾ ਪੂਰੇ ਦੇਸ਼ ਲਈ। ਤੇ ਦੂਜੀ ਗੱਲ, ਆਮ ਆਦਮੀ ਪਾਰਟੀ ਸਫਾਈ ਦਿੰਦੀ ਹੈ, ਆਮ ਆਦਮੀ ਪਾਰਟੀ ਨੇ 23 ਨਵੰਬਰ ਨੂੰ ਥਰੂ ਅ ਗਜ਼ਟ ਨੋਟੀਫਿਕੇਸ਼ਨ ਆਫ ਦੀ ਅਸੈਂਬਲੀ ਦੇ ਵਿੱਚ ਪਾਸ ਕੀਤਾ ਫਾਰਮ ਲਾਸ ਨੂੰ ਤੇ ਸਟੈਪ ਕੀਤਾ ਫਾਰਮਰਸ ਨੂੰ। ਅਰਸ਼ਦੀਪ ਜੀ ਇੱਕ ਚੀਜ਼ ਦੱਸੋ ਪਲੀਜ਼, ਕਿ ਜਿਹੜੇ ਕਾਨੂੰਨ ਜਿਹੜੇ ਸੈਂਟਰ ਦੇ ਨੇ ਉਹ ਪੰਜਾਬ ਦੇ ਵਿੱਚ ਲਾਗੂ ਹੈਗੇ ਆ ਜਾਂ ਨਹੀਂ ਹੈਗੇ, ਜਿਹੜੇ 3-4 ਕਰੋੜ ਪਾਸ? ਬਿਲਕੁਲ ਨਹੀਂ ਹੈ। ਫਿਰ ਤੁਸੀਂ ਇੱਕ ਮਿੰਟ ਸਰ ਜੂਨ ਮਹੀਨੇ ਦੇ ਵਿੱਚ ਜਦੋਂ ਇਹ ਜਾਨੀ ਕਿ ਆਰਡੀਨੈਂਸ ਪਾਸ ਹੋਈ ਦੀ, ਉਸ ਤੋਂ ਬਾਅਦ ਅਬੋਰ ਦੀ ਜਿਹੜੀ ਮਾਰਕੀਟ ਕਮੇਟੀ ਹੈ ਉੱਥੇ ਇੱਕ ਫਰਮ ਹੈਗੀ ਹੈ ਹਿਮਾਚਲ ਦੀ ਜਿਹੜੀ ਕਿਨੂਆ ਦਾ ਬਿਜ਼ਨਸ ਕਰਦੀ ਹੈ, ਜਦੋਂ ਉਸਨੇ ਮਾਰਕੀਟ ਫੀਸ ਨਹੀਂ ਭਰੀ ਤਾਂ ਉਹਨਾਂ ਨੇ ਨੋਟਿਸ ਦਿੱਤਾ, ਨੋਟਿਸ ਦਾ ਜਵਾਬ ਦਿੱਤਾ। ਉਸ ਤੋਂ ਬਾਅਦ ਤੁਹਾਡੀ ਸਰਕਾਰ ਨੇ ਉਸਨੂੰ ਐਕਸੈਪਟ ਕੀਤਾ ਕਿ ਹਾਂ ਕਿਉਂਕਿ ਇਹ ਆਰਡੀਨੈਂਸ ਜਿਹੜੇ ਲਾਗੂ ਹੋ ਚੁੱਕੇ ਆ ਸਰਕਾਰ ਨੇ। ਚਲੋ ਮੈਨੂੰ ਇੱਕ ਛੋਟਾ ਬ੍ਰੇਕ ਲੈ ਲੈਣ ਦਿਓ, ਤੁਸੀਂ ਮੰਨ ਲਓ, ਤੁਸੀਂ ਇੱਕ ਛੋਟਾ ਜਿਹਾ ਬ੍ਰੇਕ ਲੈ ਲੈਣ ਦਿਓ ਨੀਲ ਗਰਗ ਜੀ ਛੋਟਾ ਕੰਮ ਵੀ ਲੋਕਾਂ ਨੂੰ। ਠੀਕ ਹੈ, ਇੱਕ ਛੋਟਾ ਜਿਹਾ ਬ੍ਰੇਕ ਲੈ ਲਈਏ ਉਹਨਾਂ ਵਾਸਤੇ ਕਿਸੇ ਵੀ ਸਟੇਟ ਦੇ ਵਿੱਚ ਸੈਪਰੇਟ ਨੋਟੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈ।
किसानों के मुद्दे से यह सियासत कितनी संजीदा है, यह सारी डिबेट तुहानू साफ करेगी। वापस आ रहे मैं वड़ा सवाल सी पुछ रहे खेती कानून ते बहस नू सियासत असल च किधर मोड़ना चाहुंदी है। अर्शदीप सिंह कलेर सर, ये एक्ट जो तुसी लियांदा 2013 दे विच अकाली भाजपा सरकार सी, तुहाडे ते इल्जाम लगता पिया। प्रोफेसर मनजीत सिंह ने एक बड़ी इंपोर्टेंट गल कही है अर्शदीप सिंह कलेर, वो कह रहे हैं कि बीजेपी की उदों तो पॉलिसी सीगी ते अकाली दल दे जरिए पॉलिसी है जिहड़ी एक बार दसना चाहुंदे सी वी इहो जी पॉलिसी होनी चाहीदी है। कलेर साहब, इहदा कोई जवाब हैगा तुहाडे कोले? ਦੇਖੋ, ਪਹਿਲੀ ਗੱਲ ਤਾਂ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਕਿਸੇ ਦੇ ਪ੍ਰਭਾਵ ਥੱਲੇ ਕੋਈ ਕੰਮ ਕਰਨ ਵਾਲੀ ਪਾਰਟੀ ਨਹੀਂ ਹੈਗੀ। ਔਰ ਉਸ ਟਾਈਮ ਇਹ ਐਕਟ ਆਇਆ, ਇਹ ਵਿਧਾਨ ਸਭਾ ਦੇ ਵਿੱਚ ਆਇਆ। ਮੈਂ ਵਾਰ ਵਾਰ ਕਹਿ ਚੁੱਕਿਆ ਕਿ ਇਹ ਐਕਟ ਕਦੇ ਨੋਟੀਫਾਈ ਨਹੀਂ ਹੋਇਆ। ਔਰ ਕਲੀਅਰ ਸਾਹਿਬ ਸਵਾਲ ਲੈ ਲਓ ਸਰ, ਨਾਲ ਦੀ ਨਾਲ ਸਵਾਲ ਲੈ ਲਿਆ ਕਰੋ ਸਰ, ਸਵਾਲ ਲੈ ਲਿਆ ਕਰੋ ਨਾਲ ਦੀ ਨਾਲ। ਕਲੀਅਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਕਿਸੇ ਦੇ ਬੋਲੋ, ਤੁਸੀਂ ਆਪਣੀ ਗੱਲ ਪੂਰੀ ਕਰਿਓ। ਤੁਸੀਂ ਕਹਿ ਰਹੇ ਹੋ ਕਿ ਕਿਸੇ ਦੇ ਪ੍ਰਭਾਵ ਹੇਠ ਅਕਾਲੀ ਦਲ ਕੰਮ ਨਹੀਂ ਕਰਦਾ, ਤਾਂ ਅਕਾਲੀ ਦਲ ਆਪ ਇਹ ਐਕਟ ਲੈ ਕੇ ਆਇਆ? ਕੇਪੀ ਜੀ, ਜਿਹੜਾ ਕੰਟਰੈਕਟ ਫਾਰਮਿੰਗ ਐਕਟ ਹੈ ਇਹ ਪੰਜਾਬ ਦੇ ਵਿੱਚ ਲਾਗੂ ਨਹੀਂ ਹੈਗਾ, ਇਹ ਨੋਟੀਫਾਈ ਕਦੇ ਵੀ ਨਹੀਂ ਹੋਇਆ। ਔਰ ਕਮਿਸ਼ਨ ਬਣਾਉਣਾ ਸੀ, ਜਿਹਨੇ ਇਹਦੇ ਪ੍ਰੋਸ ਐਂਡ ਕੌਨਸ ਦੇਖਣੇ ਸੀ, ਉਹ ਕਮਿਸ਼ਨ ਵੀ ਨਹੀਂ ਬਣਿਆ ਔਰ ਇਹ ਐਕਟ ਲਾਗੂ ਨਹੀਂ ਹੋਇਆ। ਦੂਸਰੀ ਗੱਲ, ਮੈਂ ਕਾਂਗਰਸ ਦੇ ਪ੍ਰਵਕਤਾ ਉਰੇ ਬੈਠੇ ਨੇ, ਇਹ ਪਹਿਲਾਂ ਮੈਨੂੰ ਇਹ ਦੱਸਣ ਕਿ 2017 ਦੇ ਐਕਟ ਸਹੀ ਨੇ ਬਿਲਕੁਲ, ਉਹਨਾਂ ਨੂੰ ਇਹ ਰੱਦ ਕਰਨਗੇ ਕਿ ਨਹੀਂ ਕਰਨਗੇ। ਤੀਸਰੀ ਗੱਲ, ਇਹ ਲੈਜਿਸਲੇਟਿਵ ਅਸੈਂਬਲੀ ਦੀ ਗੱਲ ਕਰਦੇ ਨੇ, ਬੀਬਾ ਹਰਸਿਮਰਤ ਕੌਰ ਬਾਦਲ ਕਦੇ ਲੈਜਿਸਲੇਟਿਵ ਅਸੈਂਬਲੀ ਦੇ ਮੈਂਬਰ ਰਹੇ ਨੇ ਮੈਨੂੰ ਇਹ ਪਤਾ ਨਹੀਂ ਹੈਗਾ, ਇਹ ਮੈਨੂੰ ਦੱਸ ਦੇਣ ਅਗਰ ਉਹ ਲੈਜਿਸਲੇਟਿਵ ਅਸੈਂਬਲੀ ਦੇ ਮੈਂਬਰ ਸੀ। ਮੈਂ ਮਿਸਟਰ ਬਾਦਲ ਦੀ ਗੱਲ ਕੀਤੀ ਸੀ, ਮੈਡਮ ਬਾਦਲ ਨੇ ਬੀਬਾ ਹਰਸਿਮਰਤ ਬਾਦਲ ਦਾ ਨਾਮ ਨਾਲ ਲਿਆ। ਔਰ ਚੌਥੀ ਗੱਲ, ਮੈਂ ਕੇਪੀ ਜੀ ਇੱਕ ਗੱਲ ਦੱਸਦਾ ਕਿ ਕਾਂਗਰਸ ਪਾਰਟੀ ਜਿਹੜੀ ਕਿ ਅੱਜ ਉਰੇ ਬੈਠੇ ਆ, ਆਪਦੇ ਐਕਟਾਂ ਦੀ ਇਹ ਗੱਲ ਕਰਦੇ, ਕਹਿੰਦੇ ਅਸੀਂ ਫਾਰਮ ਬਿੱਲ ਦਾ ਅਪੋਜ਼ ਕੀਤਾ, ਇਹਨਾਂ ਨੇ ਤਾਂ ਉਹਦੇ 'ਚ ਅਮੈਂਡਮੈਂਟ ਕੀਤੀ, ਜਿਹੜੇ ਭਾਰਤ ਸਰਕਾਰ ਦੇ ਬਿੱਲ ਸੀ ਅਮੈਂਡਮੈਂਟ ਕਰਕੇ ਮੰਨ ਲਈ ਇਹਨਾਂ ਨੇ, ਤਾਂ ਇਹਨਾਂ ਦਾ ਟ੍ਰੇਡ ਐਂਡ ਕਮਰਸ ਮੰਨ ਲਈ, ਕਿਉਂ ਨਹੀਂ APMC ਐਕਟ ਵਿੱਚ ਮੰਡੀ ਡਿਕਲੇਅਰ ਕੀਤੀ, ਕਿਉਂ ਨਹੀਂ ਉਹਨੂੰ ਸਟੇਟ ਦੀ ਗੱਲ ਕੀਤੀ, ਕਿਉਂਕਿ ਫੈਡਰਲ ਸਿਸਟਮ ਦੇ ਜੇ ਸੱਟ ਮਾਰਨ ਦੇ ਵਿੱਚ ਬੀਜੇਪੀ ਤੋਂ ਬਾਅਦ ਦੂਜੇ ਨੰਬਰ ਤੇ ਇਹੀ ਵੱਡੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਮਾਰਨੀ ਹੈ ਸੱਟ ਤੇ ਮਾਰਦੇ ਰਹੇ ਨੇ। ਸੋ ਮੈਨੂੰ ਇਸ ਗੱਲ ਦਾ ਜਵਾਬ ਦੇਣ ਕਿ ਇਹਨਾਂ ਨੇ ਅਮੈਂਡਮੈਂਟ ਕੀਤੀ ਕੀਤੀ ਤਾਂ ਐਕਟ ਮੰਨ ਲਏ, ਸਿੱਧੀ ਜੀ ਗੱਲ ਆ। ਠੀਕ ਹੈ, ਅਰਸ਼ਪ੍ਰੀਤ ਇੱਕ ਮਿੰਟ, ਤੁਸੀਂ ਆਪਸ ਨਾ ਸਰ ਡਿਬੇਟ ਕਰਿਆ ਕਰੋ, ਮੈਨੂੰ ਵੀ ਸਵਾਲ ਕਰ ਲੈਣ ਦਿਓ। ਅਰਸ਼ਪ੍ਰੀਤ, ਮੇਰਾ ਸਵਾਲ ਇਹ ਹੈ, ਅਕਾਲੀ ਦਲ ਇਹ ਸਵਾਲ ਖੜਾ ਕਰਦਾ ਪਿਆ, 2017 ਦੇ ਤੁਸੀਂ ਐਕਟ ਬਣਾਏ ਆ, ਕੀ ਉਹਨਾਂ ਨੂੰ ਰੱਦ ਕਰੋਗੇ? ਕਿਹੜੇ ਐਕਟ ਸਪੈਸੀਫਾਈ ਕਰ ਸਕਦੇ ਹੋ, ਕਿਹੜੇ ਐਕਟ ਦੀ? ਅਰਸ਼ਪ੍ਰੀਤ, ਕਲੀਅਰ ਸਾਹਿਬ ਸਪੈਸੀਫਾਈ ਕਰੋ, ਕਿਹੜੇ ਐਕਟ ਦੇ ਰੱਦ ਕਰਨ ਦੀ ਮੰਗ ਕਰਦੇ ਪਏ ਤੁਸੀਂ? ਕਲੀਅਰ ਸਾਹਿਬ, 2017 ਜਿਹੜੇ ਤਿੰਨ ਐਕਟ ਦਿੱਲੀ ਦੀ ਸਰਕਾਰ ਲੈ ਕੇ ਆਈ ਜੀ, ਸੇਮ ਐਕਟ ਤੁਸੀਂ ਵਿਧਾਨ ਸਭਾ 'ਚ ਪਾਸ ਕੀਤੇ ਨੇ, ਲਿਆ ਕੇ ਤਿੰਨੇ ਐਕਟ ਤੁਹਾਡੇ ਨੇ। ਔਰ 2019 ਦਾ ਮੈਨੀਫੈਸਟੋ ਚੱਕੋ ਆਪਣਾ ਕਾਂਗਰਸ ਦਾ, ਉਹ ਵੀ ਸੇਮ ਆਹੀ ਜ਼ਿਕਰ ਕਰਦਾ। ਸੋ ਮੈਨੂੰ ਐਕਟ ਦਾ ਨਾਮ ਦੱਸੋ ਇੱਕ ਮਿੰਟ। ਪਹਿਲੀ ਗੱਲ, ਮੈਨੂੰ ਕਲੀਅਰ ਸਾਹਿਬ ਸੋਨੀਆ ਗਾਂਧੀ ਨੇ ਮੈਨੀਫੈਸਟੋ ਜਾਰੀ ਕੀਤਾ, ਉਹ ਗਲਤ ਸੀ, ਤੇ ਦੂਜੇ ਐਕਟ ਦਾ ਨਾਮ ਦੱਸੋ ਜੀ ਮੈਨੂੰ, ਇਹ ਦੱਸ ਦੋ ਗੱਲਾਂ। ਅਰਸ਼ਪ੍ਰੀਤ, ਆਪਾਂ ਉਸ ਡਿਬੇਟ ਵਿੱਚ ਨਾ ਪਈਏ, ਐਕਟ ਦਾ ਨਾਮ ਦੱਸੋ। ਜੇ ਸਰ ਤੁਸੀਂ ਇਹਦਾ ਜਵਾਬ ਦੇਣਾ ਚਾਹੁੰਦੇ ਤਾਂ ਜਵਾਬ ਦੇ ਦਿਓ ਆਪਾਂ। ਮੈਂ ਇਹਨਾਂ ਨੂੰ ਜਵਾਬ ਦੇ ਦੇਣਾ ਸਿੰਘ ਸਾਹਿਬ। ਪਹਿਲੀ ਗੱਲ, ਇਹ ਕਹਿੰਦੇ ਕਿ ਨੋਟੀਫਾਈ ਨਹੀਂ ਹੋਇਆ, ਉਹ ਚਲੋ ਮੰਨਿਆ ਨਹੀਂ ਹੋਇਆ, ਤੁਸੀਂ ਲਿਆਏ ਹੀ ਕਿਉਂ, ਤੁਹਾਨੂੰ ਲੋੜ ਕੀ ਸੀ? ਇੰਟੈਂਸ਼ਨ ਤਾਂ ਲਿਆਉਣ ਦੀ ਸੀਗੀ ਨਾ, ਨੋਟੀਫਾਈ ਹੋਇਆ ਨਹੀਂ ਹੋਇਆ ਦੈਟ ਇਜ਼ ਡਿਫਰੈਂਟ। ਦੂਜੀ ਗੱਲ ਮੈਂ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਨੇ ਹਵਾ 'ਚ ਗੱਲ ਛੱਡਤੀ ਕਿ ਆਪਣਾ ਫਾਰਮ ਲਾਅ ਜਿਹੜੇ ਆ ਪੰਜਾਬ ਦੇ ਆਪਣਾ ਅਮੈਂਡ ਹੋ ਗਏ, ਜਿਹੜੇ ਪੰਜਾਬ ਦੇ ਵਿੱਚ ਇੰਪਲੀਮੈਂਟ ਹੋਏ ਆ। ਪਹਿਲੀ ਗੱਲ ਤਾਂ ਪਲੀਜ਼ ਆਪਣਾ ਫੈਕਟ ਚੈੱਕ ਕਰੋ, ਪੰਜਾਬ ਦੇ ਵਿੱਚ ਨੋਟ ਈਵਨ ਅ ਸਿੰਗਲ ਕਲੌਜ਼, ਨੋਟ ਈਵਨ ਅ ਸਿੰਗਲ ਸਬ ਸੈਕਸ਼ਨ ਆਫ ਦ ਫਾਰਮ ਲਾਅ ਹੈਵ ਬੀਨ ਇੰਪਲੀਮੈਂਟਡ। ਨੰਬਰ 1, ਨੰਬਰ 2, ਕੇਪੀ ਜੀ ਮੈਂ ਤਾਂ ਜਵਾਬ ਪੂਰੀ ਨਵਾਂ ਜਵਾਬ ਬੋਲੋ ਮੈਨੂੰ ਕੰਪਲੀਟ। ਇੱਕ ਅਰਸ਼ਪ੍ਰੀਤ, ਇੱਕ ਮਿੰਟ ਸੁਣ ਲਈਏ। ਹਾਂ ਬੋਲੋ ਮਿਸਟਰ ਕਲੀਅਰ। ਅਰਸ਼ਪ੍ਰੀਤ, ਤੁਸੀਂ ਇੱਕ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੀਗਾ, ਉੱਥੇ ਤੁਸੀਂ ਅਮੈਂਡਮੈਂਟਸ ਨਹੀਂ ਕੀਤੀਆਂ ਲਾਅ ਦੇ ਵਿੱਚ, ਜਿਹੜੇ ਕੇਂਦਰੀ ਤਿੰਨ ਬਿੱਲ ਨੇ ਤੁਸੀਂ ਅਮੈਂਡ, ਹੋਰ ਤੁਸੀਂ ਕੀ ਭੇਜਿਆ ਗਵਰਨਰ ਦੱਸੋ? ਮੈਂ ਤੁਹਾਨੂੰ ਦੱਸਦਾ, ਤੁਸੀਂ ਗਵਰਨਰ ਨੂੰ ਕੀ ਭੇਜਿਆ ਦੱਸੋ? ਠੀਕ ਹੈ, ਆਪਾਂ ਸੁਣ ਲਈ, ਹੁਣ ਕਲੀਅਰ ਸਾਹਿਬ ਸੁਣ ਲਓ। ਲਾਅ ਦਾ ਨਾਮ ਪਤਾ ਨਹੀਂ ਹੈਗਾ, ਇਹ ਗੱਲਾਂ ਕਰੀ ਜਾਂਦੇ ਲਾਅ 2017 ਦੇ ਵਿੱਚ ਲੈ ਆਏ। ਕਲੀਅਰ ਸਾਹਿਬ ਰੁਕ ਜਾਓ ਪਲੀਜ਼, ਮੈਨੂੰ ਕੰਪਲੀਟ ਕਰਨ ਦੋ। ਆਫਟਰ ਦੈਟ ਯੂ ਵਿਲ ਹੈਵ ਯੂ ਹੈਵ ਯੂ ਟੂ ਮਿੰਟਸ ਆਫ ਫੇਮ, ਯੂ ਡੋਨਟ ਹੈਵ ਟੂ ਵਰੀ ਅਬਾਊਟ ਦੈਟ, ਲੈਟ ਮੀ ਕੰਪਲੀਟ।
ਇਹਨਾਂ ਨੇ ਕਿਹਾ ਕਿ ਫਾਰਮ ਲਾਅ ਜਿਹੜੇ ਪੰਜਾਬ ਦੇ ਵਿੱਚ ਆਏ ਆ ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਤਾ ਅਮੈਂਡ ਕਰਕੇ। ਮੈਂ ਇਹਨਾਂ ਨੂੰ ਇੱਕ ਚੀਜ਼ ਦੱਸਣਾ, ਭਾਵੇਂ ਐਸੈਂਸ਼ੀਅਲ ਕਮੋਡਿਟੀਜ਼ ਐਕਟ ਹੈ, ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਪੈਰੀਸ਼ੇਬਲ ਨੋਨ ਪੈਰੀਸ਼ੇਬਲ ਦੀ ਲਿਮਿਟ ਬਹੁਤ ਜ਼ਿਆਦਾ। ਪੰਜਾਬ ਸਰਕਾਰ ਨੇ ਕਿਹਾ ਸੀਗਾ ਇਹਦੀ ਕੰਡੀਸ਼ਨ ਫੈਮਿਨ ਹੋਣਾ, ਆਪਣਾ ਨੈਚੁਰਲ ਕੈਲਾਮਿਟੀ ਹੋਣਾ, ਉਹ ਬਹੁਤ ਗਲਤ ਹੈ। ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਫਾਰਮਿੰਗ ਆਜੂਗੀ, ਲੀਗਲ ਡੋਮੀਨੇਸ਼ਨ ਹੋਊਗੀ, ਲੀਗਲ ਮੈਨੀਪੁਲੇਸ਼ਨ ਹੋਊਗੀ, 5 ਸਾਲ ਕੰਟਰੈਕਚੁਅਲ ਫਾਰਮਿੰਗ ਆਪਣਾ ਫਾਰਮਰਸ ਨੂੰ ਤਬਾਹ ਕਰ ਦੇਣਗੇ। ਸੰਗਰੂਰ ਦੇ ਵਿੱਚ ਜਦੋਂ ਮੁੱਦਾ ਚੱਕਿਆ ਗਿਆ ਸੀ ਲੇਸ ਕੰਪਨੀ ਨਾਲ ਫਾਰਮਰਸ ਦਾ, ਪੰਜਾਬ ਸਰਕਾਰ ਨੇ ਸਟੈਂਡ ਲਿਆ ਕਿ ਇੱਕ ਮਿੰਟ ਅਰਸ਼ਪ੍ਰੀਤ ਦੀ ਸਰਕਾਰ ਨੇ ਅਰਸ਼ਪ੍ਰੀਤ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ। ਤੁਹਾਡੇ ਕੋਲ ਕੋਈ ਇਸ਼ੂ ਨਹੀਂ ਹੈਗਾ ਸੀ ਕਿਸਾਨਾਂ ਦੇ ਮੁੱਦੇ ਤੇ ਤੁਸੀਂ ਬਜਟ ਇਜਲਾਸ ਵਿੱਚ ਗੱਲ ਕਰਦੇ, ਤੁਸੀਂ ਇਹ ਇਸ਼ੂ ਦੇਤਾ ਵੀ ਇਹਨਾਂ ਤੇ ਰੌਲਾ ਪਾ ਲਓ ਸਾਰੇ ਜਣੇ, ਜਿਹੜਾ ਆਪ ਤੁਸੀਂ ਕਹੀ ਜਾਂਦੇ ਹੋ ਕਿ ਲਾਗੂ ਨਹੀਂ ਹੈਗਾ, ਨੋਟੀਫਾਈ ਨਹੀਂ ਹੈਗਾ, ਤੁਸੀਂ ਆਪ ਮੰਨਦੇ ਪਏ, ਉਸ ਦੇ ਬਾਵਜੂਦ ਤੁਸੀਂ ਇਹ ਬਹਿਸ ਛੇੜਤੀ। ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਉਹ ਨੋਟੀਫਾਈ ਭਾਵੇਂ ਨਹੀਂ ਹੋਇਆ, ਉਹਨੂੰ ਰੱਦ ਤਾਂ ਕਰਨਾ ਹੀ ਪਊਗਾ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਅਰਸ਼ਪ੍ਰੀਤ। ਇਹ 8 ਸਾਲਾਂ ਦੇ ਵਿੱਚ ਜਦੋਂ ਦਾ ਇਹ ਕਾਨੂੰਨ ਬਣਿਆ, ਕਿਸੇ ਨੂੰ ਸਰ ਕੋਈ ਜੇਲ੍ਹ ਹੋਈ ਹੈ? ਜਦੋਂ ਇਹ ਲਾਗੂ ਨਹੀਂ ਹੈਗਾ ਗਾ, ਇਹ ਡਿਫੰਗ ਹੈਗਾ, ਤੁਸੀਂ ਸਾਰਾ ਕੁਛ ਆਪ ਕਹਿ ਰਹੇ ਹੋ, ਉਸ ਦੇ ਬਾਵਜੂਦ ਸਰ ਆਪਾਂ ਇਹ ਬਹਿਸ ਛੇੜ ਕੇ ਕਿਸਾਨ ਅੰਦੋਲਨ ਨੂੰ ਕੀ ਦੇਣਾ ਚਾਹੁੰਦੇ ਹੋ? ਦੱਸੋ ਮੈਨੂੰ। ਮੈਂ ਦੱਸਦਾ ਕਿਸਾਨ ਅੰਦੋਲਨ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੰਟੈਂਸ਼ਨ ਬਹੁਤ ਮਾੜੀ ਹੈ ਤੁਹਾਡੇ ਪ੍ਰਤੀ, ਪੰਜਾਬ ਪ੍ਰਤੀ, ਪਾਕਿਸਤਾਨ ਤੇ। ਉਹਨਾਂ ਨੇ ਨਾ ਕਿ ਸਿਰਫ 2013 ਦੇ ਵਿੱਚ ਤੁਹਾਨੂੰ ਆਪਣਾ ਸਟੈਪ ਕੀਤਾ ਸੀ ਇਨ ਦਾ ਬੈਕ, ਉਹਨਾਂ ਨੇ 2020 ਦੇ ਵਿੱਚ ਵੀ ਜਦੋਂ ਆਰਡੀਨੈਂਸਿਸ ਆਈਆਂ ਉਦੋਂ ਨਹੀਂ ਬੋਲੇ, ਜਦੋਂ ਫਾਰਮ ਲਾਅ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ, ਠੀਕ ਹੈ, ਉਹ ਨਹੀਂ ਬੋਲੇ ਉਹਦੇ ਅਗੇਂਸਟ, ਹਾਲਾਂਕਿ ਠੀਕ ਹੈ ਅਰਸ਼ਪ੍ਰੀਤ, ਠੀਕ ਠੀਕ ਅਰਸ਼ਪ੍ਰੀਤ ਇੱਕ ਮਿੰਟ ਰੁਕ ਜਾਓ ਹੁਣ ਪਲੀਜ਼ ਰੁਕ ਜਾਓ ਪਲੀਜ਼ ਇੱਦਾਂ ਨਾ ਕਰਿਆ ਕਰੋ ਅਰਸ਼ਪ੍ਰੀਤ ਪਲੀਜ਼ ਇੱਦਾਂ ਨਾ ਕਰਿਆ ਕਰੋ ਹਾਂ ਬੋਲੋ ਬੋਲੋ ਮਿਸਟਰ ਕਲੀਅਰ ਬੋਲੋ ਅਰਸ਼ਪ੍ਰੀਤ ਮੈਂ ਜਵਾਬ ਨਹੀਂ ਮੰਗਿਆ ਤੁਹਾਡੇ ਤੋਂ ਤੁਸੀਂ ਕਲੀਅਰ ਸਾਹਿਬ ਦਾ ਜਵਾਬ ਦੇਣ ਲਈ ਬੈਠੇ ਹੋ ਜਾਂ ਸਰ ਇੱਥੇ ਜਵਾਬ ਇੱਥੇ ਸਵਾਲਾਂ ਜਵਾਬ ਦੇਣੇ ਆ? ਪਲੀਜ਼ ਇੱਦਾਂ ਨਾ ਕਰਿਆ ਕਰੋ। ਨੀਲ ਗਰਗ ਆਮ ਆਦਮੀ ਪਾਰਟੀ ਨੂੰ ਜਿਹੜੀ ਪੰਜਾਬ ਸਰਕਾਰ ਹੈ ਬਹੁਤ ਵਾਰ ਘੇਰ ਰਹੀ ਹੈ ਲਗਾਤਾਰ। ਨੀਲ ਗਰਗ ਤੁਹਾਡੇ 'ਤੇ ਵੀ ਇਹ ਸਵਾਲ ਚੁੱਕਦੇ ਪਏ ਆ ਕਿ ਤੁਸੀਂ ਸੰਜੀਦਾ ਨਹੀਂ ਹੈਗੇ ਕਿਸਾਨ ਅੰਦੋਲਨ ਦੇ ਮਾਮਲੇ ਵਿੱਚ ਵੀ। ਨੀਲ ਗਰਗ ਇਹਦਾ ਕੀ ਜਵਾਬ ਦਿਓਗੇ ਤੁਸੀਂ? ਕੇਪੀ ਜੀ ਮੈਨੂੰ ਤੁਹਾਡੀ ਆਵਾਜ਼ ਨਹੀਂ ਆ ਰਹੀ, ਕੱਟ ਕੱਟ ਕੇ ਆ ਰਹੀ ਹੈ, ਤੁਸੀਂ ਦੁਬਾਰਾ ਦੱਸ ਦਿਓਗੇ? ਮੈਂ ਕਹਿ ਰਿਹਾ ਤੁਹਾਡੇ 'ਤੇ ਵਾਰ ਵਾਰ ਇਲਜ਼ਾਮ ਲਗਾ ਰਹੀ ਹੈ ਪੰਜਾਬ ਕਾਂਗਰਸ ਕਿ ਤੁਸੀਂ ਸੰਜੀਦਾ ਨਹੀਂ ਹੈਗੇ ਕਿਸਾਨ ਅੰਦੋਲਨ ਲੈ ਕੇ, ਕਿਸਾਨਾਂ ਦੇ ਮੁੱਦੇ ਨੂੰ ਲੈ ਕੇ। ਤੁਸੀਂ ਵੀ ਸਿਰਫ ਡਰਾਮੇ ਕਰਦੇ ਹੋ, ਵਿਧਾਨ ਸਭਾ 'ਚ ਤੁਸੀਂ ਬਿੱਲ ਦੀਆਂ ਕਾਪੀਆਂ ਪਾੜਦੇ, ਹੋਰ ਕੁਛ ਨਹੀਂ ਕਰਦੇ ਤੁਸੀਂ? ਨਹੀਂ ਦੇਖੋ ਕੇਪੀ ਜੀ, ਸਾਨੂੰ ਕਾਂਗਰਸ ਤੋਂ ਕੋਈ ਸਰਟੀਫਿਕੇਟ ਨਹੀਂ ਚਾਹੀਦਾ, ਅਸੀਂ ਸੁਹਿਰਦ ਹੈਗੇ ਹਾਂ ਜਾਂ ਨਹੀਂ ਹੈਗੇ ਹਾਂ ਇਹ ਪੂਰਾ ਪੰਜਾਬ, ਪੂਰਾ ਹਰਿਆਣਾ, ਪੂਰਾ ਹਿੰਦੁਸਤਾਨ ਜਾਣਦਾ ਹੈਗਾ। ਤੁਸੀਂ ਇਹ ਗੱਲ ਇਹ ਹੈਗੀ ਕਿ ਜਿਹੜੀ ਬੀਜੇਪੀ ਕਾਂਗਰਸ ਹੈ ਜਿਹੜੀ ਅੱਜ ਦੀ, ਉਹ ਬੀਜੇਪੀ ਦੀ ਲਾਈਨ ਡਰੋ ਕਰ ਰਹੀ ਹੈ, ਜਿੱਥੇ ਇੱਕ ਬੰਨੇ ਕੇਂਦਰ ਦੀ ਬੀਜੇਪੀ ਸਰਕਾਰ ਕਿਸਾਨਾਂ ਦਾ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਹੈਗਾ ਘਾਣ ਕਰਕੇ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਹੈ, ਦੋਨੋਂ ਨੂੰ ਫੇਲ ਕਰਨਾ ਚਾਹੁੰਦੀ ਹੈ, ਉਸੇ ਤਰ੍ਹਾਂ ਇਸ ਤਰ੍ਹਾਂ ਦੀ ਕਨਫਿਊਜ਼ਨ ਪੈਦਾ ਕਰਕੇ ਪੰਜਾਬ ਕਾਂਗਰਸ ਵੀ ਜਿਹੜਾ ਹੈਗਾ ਉਹ ਬੀਜੇਪੀ ਦਾ ਹੀ ਪੱਖ ਪੂਰ ਰਹੀ ਹੈਗੀ ਹੈ। ਜੇਕਰ ਇਹ ਸੁਹਿਰਦ ਹੁੰਦੇ ਤਾਂ ਜਿੱਦਾਂ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਸੈਸ਼ਨ ਬੁਲਾ ਕੇ ਔਰ ਸਾਰੀਆਂ ਪਾਰਟੀਆਂ ਦੀ ਉਦੋਂ ਹਮਾਇਤ ਵੀ ਹਾਜ਼ਰ ਸੀ, ਇਹ ਉਹਦੇ ਵਿੱਚ ਅਮੈਂਡਮੈਂਟ ਨਾ ਕਰਦੇ। ਅਮੈਂਡਮੈਂਟ ਕਰਨ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਉਹਨਾਂ ਕਾਨੂੰਨਾਂ ਨੂੰ ਤਾਂ ਮੰਨ ਰਹੇ ਹੋ, ਉਹਨਾਂ ਦੇ ਅਧਿਕਾਰ ਖੇਤਰ ਨੂੰ ਮੰਨ ਰਹੇ ਹੋ, ਉਹ ਅਮੈਂਡਮੈਂਟ ਕਰ ਰਹੇ ਹਾਂ। ਪਰ ਉਹ ਬਿਲਾਂ ਦਾ ਕੀ ਹੋਇਆ? ਅਸੀਂ ਤਾਂ ਪਹਿਲੇ ਵੀ ਨਹੀਂ ਕਹਿੰਦਾ ਸੀ, ਉਹ ਅੱਜ ਵੀ ਗਵਰਨਰ ਕੋਲੇ ਪਏ ਹੈ, ਰਾਸ਼ਟਰਪਤੀ ਤੱਕ ਗਏ ਹੀ ਨਹੀਂ ਹੈਗੇ। ਇਹਦਾ ਜਿਹੜਾ ਅਸਲ ਮੁੱਦਾ ਹੈਗਾ ਉਹ ਸਿਰਫ ਤੇ ਸਿਰਫ ਜਾ ਕੇ ਪਾਰਲੀਮੈਂਟ ਦੇ ਵਿੱਚ ਹੋਣਾ, ਉਧਰ ਨੂੰ ਇਹ ਮੂਲ ਨਹੀਂ ਕਰਦੇ। ਕੈਪਟਨ ਸਾਹਿਬ ਬੋਲਦੇ ਨਹੀਂ, ਠੀਕ ਹੈ, ਨਿਰਭਰ ਬੋਲਦੇ ਨਹੀਂ, ਇਹਨਾਂ ਦੇ ਆਪਣੇ ਜਿਹੜੇ ਹੈਗੇ ਨੈਸ਼ਨਲ ਪ੍ਰੈਜ਼ੀਡੈਂਟ ਉਹ ਇਸ ਦੇ ਉੱਤੇ ਬੋਲਦੇ ਹੀ ਨਹੀਂ। ਨੀਲ ਗਰਗ
आम आदमी पार्टी की दिल्ली सरकार ने सर रद्द करते हैं देखो आम आदमी पार्टी की दिल्ली सरकार ने अपना बिल्कुल विरोध जताया असीं बिल फाड़े सब तो वड्डी गल किसान अंदोलन फाइट कर रहे जवाब दियो प्रसमजीत चलो पहले तो मेरी इमानदारी ते शक कीता थैंक यू मैं शक नहीं कीता प्रसमजीत सिंह शक नहीं कीता मजाक कर देखो इस तरह हैगा कोई किसी नूं ये निजी तौर पर नहीं लैना चाहिदा ये मेरे तिने वीर मेरे साढ़े बड़े सारे मित्र चंगे भले असीं मिलदे गिलदे हाँ चाह पानी पीने पर मैं ये गल करदा कि जिथे तक पॉलिसी दा आ उत्थे कोई कंप्रोमाइज नहीं होना चाहिए इन्हां नूं भी अपना गार्ड ढंग दे नाल बोलना चाहिए कल नूं किसे ने कोई किसे नूं मखाने नहीं दे देने कांग्रेस दा हुणे आलू वाली कमेटी दी रिपोर्ट आई सबसिडी नूं खत्म कर दी ते इसे अमरिंदर सिंह ने रिजैक्ट कीती ते कमेटी भी इन्हां ने बनाई सी जिहड़ा लिबरल आधारवादी कांग्रेस दा एजेंडा जिहदे जिहड़े बानी हैगे ओह मनमोहन सिंह ते मनटेक सिंह आलू वाली वर्गे बंदे आ ओह आपां किवें रिजैक्ट कर सकदे किवें उहनूं डिनाई कर सकदे नंबर 1 नंबर 2 जिथों तक तिने कानून रिजैक्ट करन दी गल है ये बिल्कुल ठीक है कांग्रेस ने कोई अपनी मर्जी नाल नहीं सी लै गए असैंबली दे विच ओह इत्थे मीटिंगां करके बड़े जोर दे के दबाव पा के किसानां वल्लों चीफ मिनिस्टर नाल मीटिंग करके कीता गया फिर इन्हां ने कीता ना फिर उन्हां ने धमकी दित्ती फिर जाके ओह असैंबली च गए उत्थे जदों इह रिजैक्ट होए हुण मेरे तिने वीर कह रहे आ कि सानूं इह तिने कानून लॉक स्टॉक एंड बैरल रिजेक्ट करने चाहिए सी नहीं तो असीं सेंटर दी अधीनगी मान रहे हैं फिर क्यों नहीं कीते भाई तुसीं ते जाके फोटूआं खिचाउंदे फिरदे सी गवर्नर कोल जाके उत्थे बाहर प्रेस कॉन्फ्रेंस सारियां पार्टियां शामिल हुंदियां फिरदियां सी क्यों शामिल होईआं कांग्रेस तुहानूं आउट स्मार्ट कर गई है ते मन्नो तुसीं बाद विच बाद दे टिंगे टेढे बयान देई जाओ कि साडे कोल इंज हो गया साडे कोल इंज हो गया पर इह ते गल फैक्ट आ ना कि 115 बंदियां ने दो बीजेपी नूं छड्ड के अंदर ओ जो अमेंडमेंट करके गवर्नर नूं दित्ते तुसीं सारे शामिल सीगे इह हो सकदा कि उदों बुक्ता कन्फ्यूजन होवे भंबल पूछा जावे नहीं पता लगा होवे पर जो होया आपां दूजियां नूं ना दोष देईए कैप्टन ने बड़ी स्मार्टली ओ सारा कुछ कीता और ओ पॉलिटिकल सीगा उहदे विचों निकलना पौणा ते कुछ भी नहीं सेंटर दे एक्ट नूं तुसीं असैंबली च ना भी कर दो कोई ओ कोई फायदा नहीं हुंदा होणा बहुता इह मीटिंगां च भी गल होई पर क्योंकि एक स्टेट की जी इंटेंट का पूरा पता चल गया कि जे तुसी साडे इत्थे कोई कारपोरेट आऊगा स्टेट कोऑपरेट नहीं करूगी क्योंकि असी अपनी असैंबली च रिजेक्ट कर गए बहुत वड्डा मैसेज सीगा उदों बाद केरला दी असैंबली ने कीता टीएमसी ने कीता होर पर जिथों तक एक गल जरूर केपी सिंह जिहड़ी केजरीवाल जी ने कीता केजरीवाल जी नूं मैनूं नहीं पता नील गल्क जी दस देण असी तो अखबारों च नहीं पढ़िया कि उन्होंने तिने कानून रिजैक्ट करते हैं एक काम जरूर किया कि वो जो पाड़ के सुट्टे थे वो सारे ने जरूर उत्थे असैंबली चलो मैं एक होर छोटा ब्रेक लूँगा ब्रेक तो वापस अभी आखिरी हिस्से में होवांगे कौन की करता पाया कौन सच्चा कौन झूठा कौन किनू फसा रहा कौन किनू एक्सपोज कर रहा कौन केड़ी परसैप्शन बिल्डिंग में लगा हुआ कौन केड़ा मैसेज देने लगा हुआ किसानों तक ये सुनेहा किवें जा रहा किस तरीके जा रहा तो किहड़े रूप में जा रहा ये किसान भी देखते दे पे ना पोलिटिकल पार्टियां का रोल की हैगा इसलिए इस रोल से सवाल चुक रहे वापस आ रहे आखिरी हिस्से खेती कानून बहस में सियासत असल च किधर मोड़ना चाहती है नील गर्ग पहला सवाल का जवाब तुहाड़े तो लैना मैं उस तो बाद बाकी मैं उन्होंने लूँगा नील गर्ग मिस्टर जाखड़ ने एक गल होर कही है कि जो इस मुद्दे पर सदन में चर्चा होगी बहस होगी तो भज्जी होना उत्थे तुहानू पार्टी तुहाड़ी पार्टी को चैलेंज किया नील गर्ग ਤੁਸੀਂ ਉੱਥੇ ਰੁਕੋਗੇ ਸਰ ਆਮ ਆਦਮੀ ਪਾਰਟੀ ਇੰਸ਼ੋਰੈਂਸ ਦੇ ਸਕਦੀ ਹੈ ਕੇਪੀ ਜੀ ਮੈਂ ਤੁਹਾਡੇ ਚੈਨਲ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਕਹਿ ਰਿਹਾ ਹਾਂ ਅਸੀਂ ਜਿਹੜੀ ਵੀ ਚੀਜ਼ ਕਿਸਾਨਾਂ ਦੇ ਫੇਵਰ ਦੇ ਵਿੱਚ ਹੋਏਗੀ ਬਿਨਾਂ ਕਿਸੇ ਰਾਜਨੀਤੀ ਤੋਂ ਉਹ ਬਿਲਕੁਲ ਕਰਾਂਗੇ ਔਰ ਨੰਬਰ 2 ਅਸੀਂ ਇਹ ਵੀ ਮਤਾ ਲੈ ਕੇ ਆਵਾਂਗੇ ਕਿ ਜਿਹੜਾ 2017 ਦੇ ਵਿੱਚ ਬਿੱਲ ਜਿਹੜਾ ਕਾਂਗਰਸ ਨੇ ਪਾਸ ਕੀਤਾ ਸੀ ਉਹਦੇ ਖਿਲਾਫ ਵੀ ਮਤਾ ਲੈ ਕੇ ਆਵਾਂਗੇ ਇਹ ਨੀਲ ਗਰਗ ਜਿਹੜਾ ਜਵਾਬ ਤੁਸੀਂ ਦੇ ਰਹੇ ਹੋ ਇਹਦਾ ਮਤਲਬ ਇਹ ਜਵਾਬ ਅਸੀਂ ਮੰਨ ਲਈਏ ਕਿ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਉੱਥੇ ਰੁਕੇ ਰਹਿਣਗੇ ਭੱਜਣਗੇ ਨਹੀਂ ਮੈਂ ਤੁਹਾਨੂੰ ਫਿਰ ਕਹਿ ਰਿਹਾ ਬਿਲਕੁਲ ਜ਼ਿੰਮੇਵਾਰੀ ਨਾਲ ਕਹਿ ਰਿਹਾ ਬਿਲਕੁਲ ਨਹੀਂ ਭੱਜਦੇ ਅਸੀਂ ਜਿਹੜੀ ਵੀ ਗੱਲ ਕਿਸਾਨਾਂ ਦੀ ਫੇਵਰ ਦੇ ਵਿੱਚ ਹੋਏਗੀ ਉੱਥੇ ਰੱਜ ਕੇ ਪੈਰਾ ਦਿਆਂ ਮਿਸਟਰ ਕਲੇਅਰ ਤੁਹਾਡੀ ਪਾਰਟੀ ਸਰ ਰੁਕੂਗੀ ਉੱਥੇ ਬਿਲਕੁਲ ਰੁਕਾਂਗੇ ਜੀ ਔਰ ਮੈਂ ਦੂਸਰੀ ਗੱਲ ਕਹਿਣਾ ਕਿ ਜੋ ਅੱਜ ਜਾਖੜ ਸਾਹਿਬ ਦਾ ਬਿਆਨ ਆਇਆ ਨੇ ਇੱਕ ਵਾਰ ਸਾਬਤ ਕਰਤਾ ਕਿ ਕਾਂਗਰਸ ਉਹੀ ਲਾਈਨ ਟੋਕ ਕਰਦੀ ਹੈ ਜੋ ਬੀਜੇਪੀ ਕਹਿੰਦੀ ਹੈ ਪਹਿਲਾਂ ਪਾਰਲੀਮੈਂਟ 'ਚ ਤੋਮਰ ਸਾਹਿਬ ਬੋਲਦੇ ਨੇ ਉਰੇ ਜਾਖੜ ਸਾਹਿਬ ਬੋਲਦੇ ਨੇ ਜਿੱਦਣ ਇਹ ਮਿਲਣ ਜਾਂਦੇ ਨੇ ਅਮਿਤ ਸ਼ਾਹ ਨੂੰ ਉਦੋਂ ਅਮਰਿੰਦਰ ਸਿੰਘ ਬਾਹਰ ਨਿਕਲ ਕੇ ਕਹਿੰਦੇ ਕਿ ਖੇਤੀਬਾੜੀ ਬਿਰਾਂ ਬਾਰੇ ਗੱਲ ਨਹੀਂ ਹੋਈ ਦੇਸ਼ ਦੀ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੈ
एक बार भी इस मुद्दे से प्राइम मिनिस्टर नूं नहीं मिलणगे। प्राइम मिनिस्टर अगे बोलते नहीं, सिर्फ ते सिर्फ सियासत करना चाहते ने वह बिलों के उत्ते जिहड़े डिफंक्ट पे ने। मैं फिर दोबारा पुछदा कि असी सपोर्ट करन नूं तैयार हां, तुसीं रद्द करो 2013 नूं, पर नाल 2017 वाले बिल भी रद्द करो, ओहदा भी विधानसभा दे विच घेरांगे और प्राइवेट मैंबर बिल लैके आवांगे। बई दस दो उहदे विच गलत की है। ठीक है अशप्रीत जी, मते गलत है नहीं है इन्हां दा बड़ा सधारण सवाल है सर, उहदा जवाब दे दो। 2017 ते कार्रवाई करोगे जां सिर्फ 2013 तक सीमित रहोगे? मैं पहला तो 2013 तक सीमित असी नहीं रहांगे, उन्होंने तो रद्द असी करांगे, बिकॉज इट्स वेरी इंपॉर्टेंट, डिफंक्ट इन ऑपरेशनल ऑफ कांग्रेस करके है, पर उन्होंने खत्म करना, रद्द करना इज वेरी इंपॉर्टेंट, ताकि फटाफट प्लीज देखो टाइम कट है प्लीज। दूजी गल, 2017 ਦੇ ਇਹਨਾਂ ਨੇ ਉਹੀ ਹਵਾ 'ਚ ਗੱਲ ਕਰਤੀ, ਫਾਰਮ ਲਾਸ ਪਾਸ ਹੋਇਆ, ਫਾਰਮ ਲਾਸ ਪਾਸ ਹੋਇਆ, ਨਾ ਇਹਨਾਂ ਨੇ ਨਾਮ ਦੱਸਿਆ ਕਿਹੜੇ ਫਾਰਮ ਲਾਸ ਪਾਸ ਹੋਏ, ਕਿੰਨੀ ਵਾਰੀ ਨੁਕਸਾਨ ਦੱਸਿਆ, ਇੱਕ ਮਿੰਟ ਪਲੀਜ਼ ਦੱਸਿਆ ਉਹਦੇ ਵਿੱਚ ਗਲਤ ਕੀ ਹੈ? ਉਹਦੇ ਵਿੱਚ ਨਾ ਇਹਨਾਂ ਨੇ ਕਿਹਾ ਕੋਈ ਕੰਟਰੈਕਚੁਅਲ ਫਾਰਮਿੰਗ ਹੈ, ਨਾ ਉਹਨਾਂ ਨੇ ਕਿਹਾ ਕੋਈ ਲੀਗਲ ਮੈਨੀਪੂਲੇਸ਼ਨ ਹੈ, ਨਾ ਉਹਨਾਂ ਨੇ ਕੋਈ ਆਪਣਾ ECA ਵਗੈਰਾ ਕੁਝ ਲੈ ਕੇ ਆਇਆ ਗਿਆ, ਇਦਾਂ ਦਾ ਕੁਝ ਵੀ ਨਹੀਂ ਹੋਇਆ। 2017 ਦੇ ਵਿੱਚ ਕੋਈ ਗਲਤ ਲਾਅ ਨਹੀਂ ਪਾਸ ਹੋਇਆ, 2017 सवाल यह हैगा सर, जिहड़ियां ये पार्टियां कह रही 2013 तो बजाए 2017 की गल क्यों नहीं करदी कांग्रेस? प्रसमजीत सिंह, 2017 में तुहानू की रोंग लगता जिहड़ी ये विरोधी पार्टियां सवाल चुकदियां पईआं? प्रसमजीत सिंह, नहीं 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 बिल्कुल, जे देखो रिजैक्ट करने हैं तो फिर तो देखो दो 13 का तो हूँ डैड ही है, तो पर इन्हों 17 का तो लाजमी करना चाहिए, वो करने चाहिए आ, क्योंकि वो खाम खा जो शक खड़ा रहूगा, जब तुम हूँ स्टैंड ही ले लिया तो पिछे भी उन्होंने साफ जरा रिकॉर्ड कर देना चाहिए। मेरा एक होर गल कहनी है, मेरे भी रिप्रजेंटेटिव बैठे आ, पर इन्हों इन दिन पार्टियां भी इन्हों डिबेटा देख दया, बेनती मेरी इन्नी हैगी, क्योंकि अज जिस ढंग के पी सिंह किसान ने मूँह मोड़िया पार्टिया तो ये बहुत अहम हो जाता है कि इन हालात के असी इस गल जरूर सीख लीए कि आने वाले समय के अपने आप को सुधारीए, और जो किसान अज सोच रहे उस तरीके उन्होंने नाल सुर ना सुर मिला के चलना शुरू करिए। हाँ जी प्रसमजीत सिंह, बजट इजलास अजे अनाउंस होना है, प्रसमजीत सिंह ये स्क्रिप्ट पहला लिखी जा चुकी है कि इस स्क्रिप्ट से काम होगा, विरोधी पार्टियां उत्थे रुकन ना रुकन कांग्रेस नूं घेरना औखा हो जाऊगा, ये स्क्रिप्ट लिखी जा रही है? मैनू तो इस तरह की कोई नहीं गल लगती कि विरोधी पार्टियां नूं, तो देखो जिन्ना इन्ना मोर्चा पखिया होया ये कित्थों गल आ गई कि विरोधी पार्टियां उत्थे नहीं रुकन गियां, जे पहले तीन बिलों के उत्ते जो बहस हुई है तो बीजेपी नूं छड्ड के पहले भी उत्थे सीगियां, मैनू तो लगता कि इन्हों रहना भी चाहिए, ये जे नहीं रहनगियां विरोधी पार्टियां उत्थे तो बड़ा सुसाइडल होगा, इसकी तो बिल्कुल कताही नहीं करनी चाहिए। आखिरी सवाल तुहानू करना चाहुंना, केंद्र ने झूठ बोलिया इस मुद्दे ते जां पंजाब दी सियासत झूठ बोलदी पई इस मुद्दे ते? मैनू तो लगता है कि जिहड़ा जिहड़ा तोमर साहब ने की गल कही है, मैनू थोड़ी जिहा दस्सिओ किहड़ी गल तुसीं? तोमर साहब ने इनवेन जिहड़ी गल कही है, पंजाब सरकार दे एक्ट विच किसानां नूं जेल च भेजण दा प्रबंध है, 5 लाख रुपए तक जुर्माने दा भी प्रबंध है, पर भारत सरकार दे एक्ट मुताबक अजिहा नहीं, इह तोमर साहब दा बयान है सर पार्लीमेंट दे विच। मैनू बै पता है, ठीक है ये गल उन्होंने पहला भी उन्होंने प्रवक्ता कहते रहे, देखो मैनू एवं लगता है कि इस वेले तोमर साहब जिहड़े कॉनरड होए हुए आ उन्हां कोल कोई इस गल दी जवाबदेही नहीं है, उन्हां नूं फार्मर्स ने लगातार झूठियां कर दिता, हुण ओह इहो ही गल दूजियां सूबियां ते सुट के ते अपना मतलब कढ़ना चाहुंदे, इहदों इलावा उन्हां दी होर स्टेटमेंट दा कोई आ? ठीक है, उन्होंने हुड्डा कमेटी दा भी जिक्र कीता सी पार्लीमेंट दे विच, हरियाणा दा भी जिक्र कीता सी। बहुत धन्यवाद प्रसमजीत सिंह तुहाडा, अर्शप्रीत तुहाडा भी बहुत धन्यवाद, अर्शदीप सिंह क्लेयर तुहाडा बहुत धन्यवाद, नील गर्ग तुहाडा भी बहुत धन्यवाद। असी सवाल किया सी केंद्र ते पंजाब दी सियासत चों सच्चा कौन आ, असी इह सवाल किया सीगा कि खेती कानूनां ते बहस नूं सियासत असल च किधर मोड़ना चाहुंदी है, तुहानूं सारा कुछ समझ आ गया,
सियासत चाहती की है, सियासत यह चाहती है कि सियासत किसान अंदोलन से कॉर्नर हो चुकी है तो सियासत में किमें ना किमें एंट्री चाहिए है किसान मुद्दे पर, तो किसान अंदोलन के विचालों एक आवाज़ निकले कि यह पार्टी साड़ी हमायती है, यह सियासत है जी साड़ी हमायत करती पी है, वो आवाज़ है सियासत में चाहिए है, इसलिए मुद्दे थोड़े अगर रखे जा रहे हैं। इन्हों मुद्दों चंगी तरह समझो जाणो तो फिर परखो कि पार्टी थोड़े नाल खड़ी है, कि सियासत थोड़े नाल खड़ी है, जां सिर्फ सियासत मोड़ा कटती है तो मोड़ा कटवाउण विच लगी हुई है। बहुत धन्यवाद।